चौंकि फिर हाजिर होया प्रणाम लैके रविदास रहे प्रसन्न। बस वही मर्यादा वही भाषा वही आप जी तक जो असी चाहते हाँ कि तुहाडा सत्कार करिए तुहाडे तो प्यार लईए कोई साढ़े तो मंदा बोल ना बोले जाए। विचार असी संगतां दे सुने हैं और संगतां दे अंदर ये जज्बात भी ने अपने गुरु के प्रति अपने धर्म के प्रति होने भी चाहिए ने क्योंकि हर एक आदमी अपने अपने धर्म नूं अपने अपने समाज नूं अगे ले जाना चाहुंदा है। हर कोई आदमी अपना भावें परिवार होवे बच्चा होवे गुरु होवे गुरद्वारा होवे धर्म होवे वो कोशिश करता भी असी भी अगे नूं वधीए। मेरे सत्कार जो बीबी परविंदर जी ने डाल स्टन तो फोन किया सी उन्होंने एक गल बहुत प्यारी की थी कि वह कहिंदे भी साढ़े ये थले लगे रहन बिल्कुल जी ठीक है ना साढ़े अधीन रहन। तो मैं उस वेले गल चेते आउंदी सी बुरे असी उन्हां नूं लगदे आ जिन्हां दे अगे असी झुकदे नहीं ते नाल ही एक खास गल है कि जिन्हां नूं असी चंगे लगदे वह सानूं किसे दे अगे झुकण नहीं दिंदे। सानूं आजादी दित्ती बाबा साहब जी ने सानूं झुकण नहीं दिता कहिंदे भाई आजादी है स्वतंत्रता दा सतगुरु रविदास महाराज ने पहले सानूं निर्धार करता सानूं पहले कहता नीचे ऊच करे भाई मैं उन्हूं मन्निया मैं वो मिशन लैके तुरिया। अज अब बिपर तकरे डंडौत उन्होंने यहोजी भाषा यहोजी बाणी वरती यहोजे सत्संग यहोजे विचार लोगों दिते जेड़े लोग उन्होंने मुखालफत करते सी उन्होंने चरना मैं कोलों नहीं गल कह रहा 643 साल पहले मर जी इस दुनिया में आए ने और 15-20 साल की या 30 साल की उन्होंने उम्र जी बचपन की कह लो उस तो बाद उन्होंने सत्संग अपने प्रवचन जो संगतों को सुनाए ने वो लोग जेड़े उन्होंने खिलाफ से उन्होंने झुकना पिया महाराज की बाणी साहब श्री गुरु ग्रंथ साहब के बेच ये चीज़ों के प्रमाण आ प्रमाण आ। अब बिपरता करे डंडौत दंडवत लम्मे पै के गुरु नू नमस्कार करते रहे। मैं फिर बेनती करदा जिन्हों के नाते ही धर्म का होका दे रहे उस गुरु का नाम दुनिया भर के जिन्होंने असी मानते हाँ असी उहदे नाम के उत्ते धर्म बनाउण दी गल कर रहे रविदासिया धर्म उस गुरु के चरणों में असी जे वो सेवक हाँ तो फिर गुरु की मोहर लगनी चाहिए गुरु के ही सेवक तो बन सकते हैं। मैं की गल ना हो कि बंदे की मैं ना हो गुरु की जय जयकार हो सेवक भी उ जोड़ा गुरु का सेवक उ कहूगा जो सतवचन जी गुरु की जय जयकार होगी अपनी जय जयकार कराने वाला वह गुरु का सेवक नहीं हो सकता वो गुरु का श्रद्धालु नहीं हो सकता। मैं फिर बेनती करा गुरु के प्यारे हो आओ जिहड़ियां संगतां इधर जुटिया हुई ने तुसीं प्रोग्राम विच हौसला दिता है इंडिया तो दिल्ली तो यूरोप तो भी बहुत सारी गल आई हैं इतों भी आई हैं तुहाडा कॉलां करन वालियां दा जो तुसीं अपने दिलों जिहड़ियां भावनावां कढ रहे हां सानू तो बड़ी एनर्जी बड़ी शक्ति बड़ी ताकत मिलती है। सानू ये पता लग रहा भी कंछी टीवी नू एक घर में नहीं आज दुनिया के कोने कोने में सुनिया जा रहा तो असी भी कोशिश करते हैं तुहाडे तक वो सुनेहा लैके आईए। हुण कहिंदे ना भी ये फेक चीज़ा भाई कई बार गल्लां असी दिल च रख लैंदे हां ते फिर जदों उहदा पड़ांबड़ मच जांदा है ठीक फिर वो गल्लां बढ़ जांदियां फिर उहदा कोई सानू इलाज समाधान नहीं मिलदा पहले ही जदों गल शुरू हुंदी है उदों ही नत्थ पा ली जावे तो फिर इलाज भी सौखा आ तो साड़ियां कामयाबियां भी सौखियां ने। सो गुरु के प्यारे जिहड़ा मैं हुण भी प्रोग्राम शुरू करना वो भी समाज के विच उन्हां लोकां ने सानू अधीन रखने की कोशिश की है। अज देख रहे हैं जिवें मेरे वीर ने दसिया साढ़े बूटा मंडी के सिर कढ़ नेता जंग मुंडे जिन्होंने अज रविदासिया धर्म के नाल नाल बाबा साहब डॉक्टर अंबेडकर जी का मिशन लैके तुरे हुए ने जिथे कितें अन्याय हुंदा ये मुंडिया का ग्रुप श्री गुरु रविदास टाइगर फोर्स श्री गुरु रविदास वेलफेयर मिशन वर्ल्डवाइड और डॉक्टर अंबेडकर सेना स्वामी वाल्मीकि जी सेना टाइगर फोर्स ये इकट्ठियां संस्थावां हो के जिहड़े थाने दे विच FIR दर्ज ना हुंदी ये मुंडे जाके करवा के आउंदे आ उन्हां नूं बनदी सजा दवा के आउंदे आ। अज भी जे देखिए
ਤੁਸੀਂ ਜਿੰਨੇ ਵੀ ਉੱਥੇ ਪੰਜਾਬ ਦੇ ਵਿੱਚ ਮਸਲੇ ਖੜ੍ਹੇ ਹੋਏ ਹੋਏ ਨੇ, ਇਹਨਾਂ ਮੁੰਡਿਆਂ ਦਾ ਐਡਾ ਵੱਡਾ ਯੋਗਦਾਨ ਆ, ਇਹ ਸਿਰੇ ਕਾਂਛੀ ਟੀਵੀ ਨੂੰ ਦੇ ਰਹੇ ਨੇ। ਵੀ ਕਾਂਛੀ ਟੀਵੀ ਦੇ ਉੱਤੇ ਜੋ ਤੁਸੀਂ ਲੋਕਾਂ ਨੂੰ ਜਾਗਰੂਕ ਕਰਦੇ ਹੋ, ਸਾਡਾ ਸੁਨੇਹਾ ਪੰਜਾਬ ਦਾ ਲੋਕਾਂ ਤੱਕ ਪਹੁੰਚਾਉਂਦੇ ਹੋ, ਫਿਰ ਸਾਨੂੰ ਇੱਥੇ ਬੈਠਿਆਂ ਨੂੰ ਹੋਸ਼ ਆਉਂਦੀ ਹੈ ਕਿ ਸਾਡੇ ਸਮਾਜ ਦੇ ਵਿੱਚ ਅੱਜ ਆਹ ਕੁਛ ਹੋ ਰਿਹਾ ਸਮਾਜ ਦੀਆਂ। ਸੋ ਜੈ ਗੁਰਦੇਵ ਜੀ। ਹੈਲੋ, ਜੈ ਗੁਰਦੇਵ, ਜੈ ਭੀਮ। ਜੈ ਗੁਰਦੇਵ, ਜੈ ਭੀਮ ਜੀ। ਸ਼ੌਂਕੀ ਸਾਹਿਬ, ਹਾਂਜੀ, ਕੌਣ ਬੋਲ ਰਿਹਾ ਜੀ? ਮੈਂ ਹਰਕੇਵਲ ਦੁੱਗਲ ਬੋਲਦਾ ਜਰਮਨੀ ਤੋਂ ਜੀ। ਹਾਂਜੀ, ਜੀ ਆਇਆਂ ਨੂੰ ਵੀਰ ਜੀ, ਜੀ ਆਇਆਂ ਨੂੰ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ? ਪ੍ਰੋਗਰਾਮ ਸੁਣ ਰਹੇ ਜੀ? ਜੀ ਸੁਣ ਰਿਹਾ ਸਾਹਿਬ ਜੀ। ਸਭ ਤੋਂ ਪਹਿਲਾਂ ਸਾਰੀ ਰਵਦਾਸੀਆ ਕੌਮ ਨੂੰ ਜੈ ਭੀਮ, ਜੈ ਗੁਰਦੇਵ। ਧੰਨ ਗੁਰਦੇਵ ਜੀ। ਜੈ ਭੀਮ, ਜੈ ਭਾਰਤ। ਸੋ ਬਹੁਤ ਅੱਛਾ ਵਿਸ਼ਾ ਲੈ ਕੇ ਆਏ ਹੋ ਤੁਸੀਂ, ਬੜੀ ਮਿਹਰਬਾਨੀ ਆਪ ਜੀ ਦੀ। ਔਰ ਬਹੁਤ ਚੰਗੇ ਤਰੀਕੇ ਨਾਲ ਵਿਸ਼ਾ ਚੱਲ ਰਿਹਾ ਔਰ ਬੜੇ ਅੱਛੇ ਆਰਗੂਮੈਂਟਸ ਆ ਰਹੇ ਇਹਦੇ ਉੱਤੇ ਜੀ। ਤੇ ਬਾਕੀ ਇਹ ਧਰਮ ਜਿਹੜਾ ਹੈਗਾ ਸਾਡੇ 108 ਸੰਤ ਰਾਮਾਨੰਦ ਜੀ ਸ਼ਹਾਦਤ ਜੀ ਇਸੀ ਵਜ੍ਹਾ ਦੇ ਨਾਲ ਹੋਈ ਹੈ। ਅੱਜ ਸਾਨੂੰ ਆਜ਼ਾਦੀ ਮਿਲੀ ਹੈ, ਆਜ਼ਾਦੀ ਦਾ ਨਿੱਘ ਮੰਨਣਾ ਚਾਹੀਦਾ ਜੀ। ਠੀਕ ਹੈ, ਅੰਮ੍ਰਿਤ ਬਾਣੀ ਸਾਨੂੰ ਇੱਕ ਗ੍ਰੰਥ ਦਿੱਤਾ ਗਿਆ ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਨਿਰੋਲ ਬਾਣੀ ਆ ਜੋ ਸੰਤ ਬੱਲਾ ਵਾਲਿਆਂ ਨੇ ਜੀ ਸਾਨੂੰ ਦਿੱਤੀ ਹੈਗੀ ਆ ਪ੍ਰਕਾਸ਼ਿਤ ਕਰਕੇ, ਉਹਨਾਂ ਦਾ ਧੰਨਵਾਦ ਹੈ। ਕੰਛੀ ਟੀਵੀ ਦਾ ਬਹੁਤ ਬਹੁਤ ਧੰਨਵਾਦ ਹੈ ਸਾਹਿਬ ਜੀ। ਦੂਸਰੀ ਚੀਜ਼ ਇਹ ਹੈਗੀ ਆ ਕਿ ਜਿਹੜੇ ਇੱਕ ਫੰਡਾਮੈਂਟਲ ਰਾਈਟਸ ਹੈਗਾ ਕੰਸਟੀਟਿਊਸ਼ਨ ਦੇ ਵਿੱਚ ਆਪਣਾ ਜੀ ਰਿਲੀਜੀਅਸ ਦੇ ਉੱਤੇ ਹੈਗਾ। ਅਗਰ ਅਸੀਂ ਇਹ ਧਰਮ ਰਵਦਾਸੀਆ ਨਹੀਂ ਲਿਖਾਉਂਦੇ ਤਾਂ ਜਿੰਨੀ ਵੀ ਫੈਸਿਲਿਟੀਆਂ ਹੈਗੀਆਂ ਮਿਲਦੀਆਂ, ਜੋ ਸਹੂਲਤਾਂ ਸਰਕਾਰ ਤੋਂ ਮਿਲਦੀਆਂ ਸੈਂਟਰ ਗੌਰਮੈਂਟ ਤੋਂ, ਉਹ ਸਾਰੀਆਂ ਦੂਸਰੀਆਂ ਕੌਮਾਂ ਨੂੰ ਚੱਲੀਆਂ ਜਾਣਗੀਆਂ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। ਦਿੱਲੀ ਤੋਂ ਵੀ ਮੈਂ ਸੁਣੀ ਆ, ਬਾਕੀ ਸਾਰੇ ਵੀ ਸੁਣੀ ਆ, ਔਰ ਮੈਂ ਪੜ੍ਹੇ ਲਿਖੇ ਸਮਾਜ ਨੂੰ ਬੇਨਤੀ ਕਰਦਾ ਕਿ ਉਹ ਸਾਰੇ ਦਾ ਸਾਰਾ ਸਮਾਜ ਜਿਹੜਾ ਹੈਗਾ ਆ ਉਹ ਆਪਣੇ ਧਰਮ ਦੇ ਉੱਤੇ ਕਾਇਮ ਹੋਵੇ। ਐਸ ਸੀ ਜਾਂ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬਸ ਜਿੰਨੇ ਵੀ ਹੈਗੇ ਆ, ਇਹ ਸਾਰੇ ਦੇ ਸਾਰੇ ਰਵਦਾਸੀਆ ਧਰਮ ਲਿਖਾਉਣ। ਸਾਨੂੰ ਦੂਸਰਿਆਂ ਬਾਰੇ ਕੋਈ ਕਿਸੇ ਤਰ੍ਹਾਂ ਦੀ ਗੱਲ ਸੁਣਨ ਦੀ ਜ਼ਰੂਰਤ ਨਹੀਂ ਹੈ। ਹਾਥੀ ਆਪਣੀ ਚਾਲ ਤੇ ਚੱਲਦਾ ਹੀ ਰਹਿੰਦਾ ਆ, ਔਰ ਉਹਦੇ ਪਿੱਛੇ ਜਿਹੜੇ ਹੁੰਦੇ ਆ ਉਹ ਤੁਹਾਨੂੰ ਪਤਾ ਹੀ ਕੌਣ ਹੁੰਦੇ ਆ ਜੀ। ਉਹਨਾਂ ਦੀ ਸਾਨੂੰ ਕੋਈ ਪਰਵਾਹ ਨਹੀਂ ਕਿਸੇ ਦੀ ਵੀ, ਠੀਕ ਨਹੀਂ। ਸਾਨੂੰ ਆਪਣੇ ਧਰਮ ਤੇ ਸਾਰੀ ਜਿੰਨੀ ਵੀ ਕੌਮ ਆ ਉਹਨੂੰ ਬੇਨਤੀ ਆ ਕਿ ਸਾਨੂੰ ਉੱਥੇ ਕਾਇਮ ਰਹਿਣਾ ਚਾਹੀਦਾ ਔਰ ਆਪਣੇ ਹੱਕ ਹਕੂਕ ਲਈ ਸਾਨੂੰ ਖੜਨਾ ਚਾਹੀਦਾ, ਆਪਣੇ ਗਰੀਬ ਭੈਣਾਂ ਭਰਾਵਾਂ ਦੀ ਮਦਦ ਕਰਨੀ ਚਾਹੀਦੀ ਆ ਜੀ। ਤੇ ਸ਼ਾਇਦ ਮੈਂ ਲੰਬਾ ਸਮਾਂ ਨਹੀਂ ਲੈਂਦਾ ਆਪ ਜੀ ਦਾ, ਔਰ ਸਾਰੀ ਸੰਗਤ ਨੂੰ ਬੇਨਤੀ ਹੈ, ਹੱਥ ਜੋੜ ਕੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਸਾਨੂੰ ਕਿਸੇ ਦੀ ਪੋਸਟ ਉੱਤੇ ਜੋ ਸੋਸ਼ਲ ਮੀਡੀਆ ਦੇ ਉੱਤੇ ਇੱਧਰ ਉੱਧਰ ਦੀਆਂ ਗੱਲਾਂ ਆਰਟੀਆਈ ਲੈਣ ਦਾ ਸਾਨੂੰ ਹੱਕ ਆ, ਨਾ ਕਿ ਕੋਈ ਤੀਸਰਾ ਬੰਦਾ ਸਾਡੀ ਕੋਈ ਗੱਲ ਪੁੱਛੇ। ਵਾਹ ਜੀ ਵਾਹ, ਵਾਹ ਜੀ ਵਾਹ, ਗੱਲ ਬਹੁਤ ਵਧੀਆ ਕੀਤੀ ਹੈ, ਧੰਨਵਾਦ। ਠੀਕ ਹੈ ਜੀ ਜੀ, ਸਾਨੂੰ ਕੋਈ ਵੀ ਹੱਕ ਨਹੀਂ ਕਿਸੇ ਨੂੰ ਬਣਦਾ ਸਾਡੀ ਗੱਲ ਕੋਈ ਪੁੱਛੇ ਕਿੱਥੇ ਕੀ ਆ। ਸਾਨੂੰ ਜ਼ਰੂਰ ਦਊ, ਹਿੰਦੂ ਆ ਤਾਂ ਅਸੀਂ ਆਪ ਪੁੱਛ ਲਾਂਗੇ ਅਸੀਂ ਹਿੰਦੂਆਂ ਦੇ ਕੌਣ ਜੀ। ਸਾਨੂੰ ਆਪਣੇ ਮੁਕਾਮ ਤੇ ਡਟ ਕੇ ਰਹਿਣਾ ਚਾਹੀਦਾ ਔਰ ਰਵਦਾਸੀਆ ਧਰਮ ਸਾਨੂੰ ਡਟ ਕੇ ਆਪਣੇ ਕੰਸਟੀਟਿਊਸ਼ਨ ਦੇ ਹੱਕ ਦੇ ਲਈ, ਔਰ ਸਾਡੇ ਪਿਛੜੇ ਜੋ ਪਿੱਛੇ ਸਮਾਜ ਆ ਅਸੀਂ ਤਾਂ ਸਾਰੇ ਠੀਕ ਠਾਕ ਆ, ਇੱਥੇ ਬਾਹਰ ਜਿੰਨੇ ਲੋਕ ਆ, ਪਰ ਪਿੱਛੇ ਸਮਾਜ ਦੀ ਮਦਦ ਲਈ ਸਾਨੂੰ ਡਟ ਕੇ ਰਹਿਣਾ ਚਾਹੀਦਾ। ਦੁੱਗਲ ਜੀ ਜੀ, ਤੁਹਾਡੇ ਵਿਚਾਰ ਕ੍ਰਾਂਤੀਕਾਰੀ ਨੇ ਨੰਬਰ ਇੱਕ। ਦੂਸਰੀ, ਤੁਸੀਂ ਇੱਕ ਮੋਤਬਾਰ ਵੀ ਆ, ਤੁਹਾਡੇ ਕੋਲ ਪੰਜਾਬ ਤੋਂ ਬਹੁਤ ਸਾਰੇ ਇਹੋ ਅਜਿਹੇ ਲੀਡਰ ਜਿਹੜੇ ਸਾਡੇ ਸਮਾਜ ਨੂੰ ਸੇਧ ਦੇ ਰਹੇ ਨੇ ਜਾਂ ਆਗੂ ਨੇ ਸਾਡੀ ਕੌਮ ਦੇ। ਤੁਸੀਂ ਰਾਤੀ ਮੇਰੇ ਨਾਲ ਗੱਲ ਕੀਤੀ ਸੀ ਵੀ ਆਹ ਕਿਸੇ ਦਿਨ ਪ੍ਰੋਗਰਾਮ ਲੈ ਕੇ ਆਉਣਾ, ਅਤੇ ਜਸਵੀਰ ਸਿੰਘ ਗੜੀ ਜੀ ਜਿਹੜੇ BSP ਦੇ ਪ੍ਰਧਾਨ ਆ ਉਹ ਕੰਚੀ ਟੀਵੀ 'ਤੇ ਤੁਹਾਡੇ ਨਾਲ ਲਾਈਵ ਕਰਨਗੇ ਜੀ। ਆ ਵੀ ਜਦੋਂ ਵੀ ਤੁਸੀਂ ਉਹਨਾਂ ਦਾ ਪ੍ਰੋਗਰਾਮ ਬਣਾਓਗੇ TV ਦੇ ਉੱਤੇ, ਅਸੀਂ ਤੱਤਪਰ ਤਿਆਰ ਰਹਾਂਗੇ, ਉਹਨਾਂ ਦੇ ਵਿਚਾਰ ਸੁਣਾਂਗੇ। ਬਿਲਕੁਲ, ਮੈਂ ਉਹਨਾਂ ਨੂੰ ਮੈਸੇਜ ਲਿਖਿਆ ਸੀ ਇੱਕ ਮਿੰਟ ਲਈ, ਮੈਸੇਜ ਉਹ ਇਸ ਵੇਲੇ ਜ਼ੂਮ ਮੀਟਿੰਗ ਦੇ ਵਿੱਚ ਆ, ਉਹਨਾਂ ਦਾ ਮੈਸੇਜ ਮੈਨੂੰ ਵਾਪਸ ਆ ਗਿਆ ਸੀ ਜੀ, ਇਸ ਵਜ੍ਹਾ ਨਾਲ ਉਹ ਕਾਲ ਨਹੀਂ ਕਰ ਸਕੇ, ਨਹੀਂ ਤਾਂ ਉਹਨਾਂ ਨੇ ਅੱਜ ਆਪਣੇ ਵਿਚਾਰ ਕੰਛੀ TV ਤੇ ਦੇਣੇ ਸੀ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ, ਹਮੇਸ਼ਾ ਇੱਦਾਂ ਕੰਛੀ TV ਨਾਲ ਜੁੜੇ ਰਹੋ। ਸੰਘਰਸ਼ ਨੂੰ ਕਾਇਮ ਰੱਖਣਾ, ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਹਾਥੀ ਦੀ ਚਾਲ, ਹਾਥੀ ਜਿਹੜਾ ਦੁਨੀਆ ਸਭ ਤੋਂ ਮਹਾਨ ਜਿਹੜਾ ਹੈਗਾ, ਇਸ ਕਰਕੇ ਸਾਨੂੰ ਉਹ ਤੇ ਕਾਇਮ ਰਹੀਏ। ਸਤਨਾਮ ਜੀ, ਸਤਨਾਮ, ਧੰਨਵਾਦ ਵੀਰ ਜੀ, ਸਤਨਾਮ। ਧੰਨਵਾਦ ਜੀ। ਸੋ ਇਹ ਡਾਕਟਰੀ ਲਾਈਨ ਦੇ ਵਿੱਚ ਨੇ, ਇਹਨਾਂ ਦਾ ਆਪਣਾ ਬਿਜ਼ਨਸ ਵੀ ਹੈ, ਕਾਫੀ ਸਮਾਜ ਨੂੰ ਸੇਵਾਵਾਂ ਦੇ ਰਹੇ ਨੇ, ਦਿਲ ਵਿੱਚ ਤਾਂਘ ਇਹਨਾਂ ਦੀ ਰਹਿੰਦੀ ਹੈ। ਸਾਡੇ ਹਰਕੇਵਲ ਸਿੰਘ ਜੀ ਦੁੱਗਲ,
ਸੋ ਗੁਰੂ ਦੇ ਪਿਆਰਿਓ, ਜਦੋਂ ਇਦਾਂ ਦੇ ਸਾਡੇ ਸੇਵਾਦਾਰ ਸੂਝਵਾਨ ਕਾਂਛੀ ਟੀਵੀ ਨੂੰ ਬਹਿ ਕੇ ਸੁਣਦੇ ਹੋਣ, ਇਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ, ਮੈਂ ਖੁੱਲ੍ਹੀ ਗੱਲ ਕਰ ਰਿਹਾ, ਨਹੀਂ ਤਾਂ ਮੇਰਾ ਪ੍ਰੋਮਿਸ ਸੁਣ ਰਿਹਾ ਹੈ। ਕਹਿੰਦੇ ਜਦੋਂ ਤੁਹਾਡੇ ਵਿਚਾਰ ਹੁੰਦੇ, ਇਹਨਾਂ ਨੂੰ ਵਿਚਾਰਾਂ ਨੂੰ ਸੁਣ ਕਰਕੇ ਮੈਂ ਕਾਂਛੀ ਟੀਵੀ ਸਪੈਸ਼ਲ ਆਇਆ ਕਿ ਸਾਡੀ ਕੌਮ ਦੇ ਵਿੱਚ ਜਾਗਰੂਕਤਾ ਵਾਸਤੇ ਜਿਹੜੇ ਪ੍ਰੋਗਰਾਮ ਆਉਂਦੇ ਨੇ, ਅਤੇ ਇਸ ਕਰਕੇ ਪ੍ਰੋਗਰਾਮ ਲਾਇਆ। ਇਹਨਾਂ ਨੇ ਰਾਤੀ ਕਿਹਾ ਸੀ 15-20 ਹੋਰ ਸਾਡੇ ਇੱਥੇ ਜਨਮ ਦੇ ਬੰਦੇ ਨੇ ਜਿਹੜੇ ਹਮੇਸ਼ਾ ਕਾਂਛੀ ਟੀਵੀ ਦੇ ਉੱਤੇ ਪ੍ਰੋਗਰਾਮ ਦੇ ਉੱਤੇ ਫੋਨ ਕਰਿਆ ਕਰਨਗੇ। ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਅੱਜ ਜੇਕਰ ਤੁਹਾਡੇ ਤੱਕ ਅਸੀਂ ਕੋਈ ਸਮਾਜ ਦਾ, ਧਰਮ ਦਾ, ਗੁਰੂ ਦਾ, ਆਪਣੇ ਰਹਿਬਰ ਦਾ, ਕਿਸੇ ਪੱਖੋਂ ਵੀ ਅਸੀਂ ਕੋਈ ਪ੍ਰੋਗਰਾਮ ਲੈ ਕੇ ਆਉਂਦੇ ਹਾਂ, ਤੁਹਾਡੇ ਤੱਕ ਕੋਈ ਗੱਲ ਪਹੁੰਚਦੀ ਹੈ, ਤਾਂ ਸਾਡੀ ਕਾਂਛੀ ਟੀਵੀ ਦਾ ਦਾਇਰਾ ਵੱਧ ਰਿਹਾ। ਜੈ ਗੁਰਦੇਵ ਜੀ। ਹੈਲੋ, ਜੈ ਗੁਰਦੇਵ ਜੀ। ਹਾਂਜੀ, ਸੁਮਨ ਸਾਹਿਬ ਜੀ, ਗੁਰਨਾਮ ਸੁਮਨ ਜੀ, ਜੀ ਆਇਆਂ ਨੂੰ ਮੇਰੇ ਵੱਡੇ ਭਾਈ। ਨਹੀਂ ਜੀ, ਤੁਸੀਂ ਵੱਡੇ ਭਾਜੀ ਆ ਜੀ, ਮੇਰੇ ਸਾਡੇ ਵੱਡੇ ਭਾਜੀ, ਤੁਸੀਂ ਕੌਮ ਦੇ ਮੋਹਰੀ ਆ, ਵੱਡੇ ਭਾਜੀ ਆ, ਤੇ ਬਹੁਤ ਬਹੁਤ ਧੰਨਵਾਦ ਜੀ ਕਾਂਛੀ ਟੀਵੀ ਦਾ, ਜਿਹੜਾ ਇਹ ਪ੍ਰੋਗਰਾਮ ਇੱਦਾਂ ਤੁਸੀਂ ਕਰਦੇ ਹਰ ਸ਼ਨੀਵਾਰ ਤੇ ਐਤਵਾਰ ਤੋਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਭ ਤੋਂ ਪਹਿਲਾਂ ਇਸ ਮਹੀਨੇ ਦਾ ਜੋ ਸਾਡੇ ਲਈ ਬਹੁਤ ਹੀ ਮਾੜਾ ਦਿਨ ਹੈਗਾ, ਕਿਉਂਕਿ ਸ਼ਹੀਦੀ ਦਿਨ ਚੱਲ ਰਿਹਾ ਸੰਤਾ ਰਾਮਾਨੰਦ ਮਹਾਰਾਜ ਜੀ ਦੇ ਦਿੱਤਾ, ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਤੇ ਵਿਚਾਰ ਚੱਲਦੇ ਸੀਗੇ ਜਨ ਗਣ ਦੀ ਵਿਚਾਰ, ਪਹਿਲਾਂ ਤੁਸੀਂ ਪ੍ਰੋਗਰਾਮ ਮੈਂ ਅਖੀਰ ਵਿੱਚ ਦੇਖਿਆ, ਸੋਰੀ ਮੇਰੇ ਤੋਂ ਪੂਰਾ ਪ੍ਰੋਗਰਾਮ ਨਹੀਂ ਦੇਖ ਹੋਇਆ, ਤੇ ਦਿੱਲੀ ਤੋਂ ਜੋ ਖੋਨਾ ਆਈਆਂ ਮੈਂ ਉਹਦੇ ਬਾਰੇ ਵੀ ਦੇਖਿਆ, ਤੇ ਬਾਕੀ ਆਪਣੇ ਇੰਡੀਆ ਤੋਂ ਜਲੰਧਰ ਤੋਂ ਦੀਪਕ ਜੀ ਆਪਣਾ ਬੱਚਾ ਆ, ਬਹੁਤ ਹੀ ਬਹੁਤ ਵਧੀਆ ਬੱਚਾ, ਛੋਟਾ ਬੱਚਾ, ਜੰਗ ਮੈਨ ਆ, ਤੇ ਉਹ ਵੀ ਬਹੁਤ ਹੀ ਸੋਹਣੇ ਵਿਚਾਰ ਪਾ ਕੇ ਗਿਆ ਹੈਗਾ। ਅੱਜ ਕੱਲ ਬਹੁਤ ਹੀ ਬੱਚੇ ਜਿਹੜੇ ਪੜ੍ਹੇ ਲਿਖੇ ਜੰਗ ਮੈਨ ਹੈਗੇ ਆ, ਉਹ ਇਸ ਸੁਮਨ ਜੀ ਇਹ ਮੁੰਡਾ ਯੰਗ ਹੋਣ ਦੇ ਨਾਤੇ ਨਾਤੇ ਜਿਹੜੀ ਆਪਣੇ ਸਟੂਡੈਂਟ ਫੈਡਰੇਸ਼ਨ ਆ, ਸਟੂਡੈਂਟ ਸੰਘਰਸ਼ ਕਮੇਟੀ ਹੈ, ਇਹ ਉਹਦਾ ਮੁੰਡਾ ਆਗੂ ਆ, ਜਿਹਨਾਂ ਨੂੰ ਆਪਣੇ ਬੱਚਿਆਂ ਨੂੰ ਪਿੱਛੇ ਡਿਗਰੀਆਂ ਨਹੀਂ ਸੀ ਮਿਲਦੀਆਂ, ਇਸ ਮੁੰਡੇ ਨੇ ਸਟਰਗਲ ਕਰਕੇ ਡਿਗਰੀਆਂ ਲੈ ਕੇ ਦਿੱਤੀਆਂ, ਸਕਾਲਰਸ਼ਿਪ ਲੈ ਕੇ ਦਿੱਤੀ ਆ ਜੀ, ਬਹੁਤ ਹੀ ਵਧੀਆ। ਹਾਂਜੀ, ਆਪਾਂ ਇਹਨਾਂ ਦਾ ਬਹੁਤ ਸਾਥ ਦਿੱਤਾ ਉਹਦਾ ਉਸ ਟਾਈਮ ਦੇ ਵਿੱਚ, ਇੱਦਾਂ ਦੇ ਮੁੰਡੇ ਆਪਾਂ ਨੂੰ ਚਾਹੀਦੇ, ਨਹੀਂ ਤਾਂ ਤੁਸੀਂ ਦੇਖ ਲਓ ਜਿੱਦਾਂ ਦਿੱਲੀ ਵਿੱਚ ਦੱਸਿਆ ਹੈਗਾ ਕਿ ਸਾਡੇ ਬੱਚੇ ਅਵੇ ਪਹਿਲੇ ਟਾਈਮ ਦੇ ਵਿੱਚ, ਅੱਜ ਨੀ ਜਿਹੜੇ ਪਹਿਲੇ ਟਾਈਮ ਦੇ ਵਿੱਚ ਪੜ੍ਹ ਲਿਖ ਕੇ, ਤਾਂ ਉਹ ਦੋ ਟਾਈਮ ਸਾਨੂੰ ਯੂਸ ਕਰਦੇ ਸੀ ਰਵਦਾਸੀਆ ਕੌਮ ਨੂੰ, ਇੱਕ ਤਾਂ ਜਦੋਂ ਅਸੀਂ ਧਰਮ ਲਿਖਾਉਣਾ ਕਹਿਣਾ ਜੀ ਅਸੀਂ ਰਵਦਾਸੀਆਂ, ਕਦੋਂ ਲਿਖਾਉਣਾ ਜਦੋਂ ਵਜ਼ੀਫਾ ਲੈਣਾ ਉਦੋਂ ਲਿਖਾਉਣਾ, ਤਾਂ ਇੱਕ ਜਿੱਦਣ ਨੌਕਰੀ ਲੈਣੀ ਉਦੋਂ ਲਿਖਾਉਣਾ, ਜਿੱਦਣ ਨੌਕਰੀ ਲੱਗ ਜਾਣੀ ਉਦਣ ਫਿਰ ਦਾਸੀਏ ਭੁੱਲ ਜਾਣਾ, ਉਦਣ ਬਣ ਜਾਣਾ ਸ਼ਰਮਾ ਤੇ ਵਰਮਾ ਬਣ ਜਾਣੇ, ਤੇ ਜਾਂ ਫਿਰ ਦੂਜੇ ਬਣ ਜਾਣੇ, ਆਪ ਜੀ ਨੂੰ ਪਤਾ ਹੀ ਆ ਜੋ ਮੈਂ ਕਹਿਣਾ ਚਾਹੁੰਦਾ, ਤੇ ਉਹ ਬਣ ਜਾਣਾ, ਤੇ ਉਸ ਟਾਈਮ ਫਿਰ ਦਾਸੀਏ ਭੁੱਲ ਜਾਣਾ ਵੀ ਅਸੀਂ ਰਵਦਾਸੀਏ ਹੁੰਦੇ ਆ। ਮੈਂ ਤਾਂ ਇਹ ਬੇਨਤੀ ਕਰਦਾ ਵੀ ਅੱਜ ਸਾਨੂੰ ਰਵਦਾਸੀਆ ਲਿਖਾਉਣ ਦੀ ਜ਼ਰੂਰਤ ਹੈਗੀ ਆ, ਕਿਉਂਕਿ ਅਸੀਂ ਰਵਦਾਸੀਏ ਤੇ ਸਾਨੂੰ ਰਵਦਾਸੀਆ ਲਿਖਾਉਣ ਦੀ ਜ਼ਰੂਰਤ ਹੈਗੀ ਆ। ਜੇ ਤੁਸੀਂ ਨਹੀਂ ਲਿਖਾਉਂਦੇ ਤਾਂ ਤੁਹਾਡਾ ਉਹ ਹਾਲ ਕਰਨਾ ਇਹ ਲੋਕਾਂ ਨੇ, ਜੋ ਤੁਸੀਂ ਦੇਖ ਵੀ ਨਹੀਂ ਸਕਦੇ, ਜੋ ਪਿੱਛੇ ਹੋ ਰਿਹਾ ਅੱਜ ਉਹ ਹਾਲ ਹੋਣਾ ਆ। ਇਸ ਕਰਕੇ ਮੇਰੀ ਇਹੋ ਹੀ ਬੇਨਤੀ ਹੋਵੇਗੀ ਵੀ ਸਾਨੂੰ ਜਨਗਣ ਦੇ ਵਿੱਚ ਆਪਣੇ ਰਵਦਾਸੀਆ ਧਰਮ ਲਿਖਾਉਣ, ਜਿੰਨੇ ਵੀ ਮੇਰੇ ਵੀਰ ਜਿੱਥੇ ਵੀ ਸੁਣਦੇ ਹੋਣ, ਜਿਹੜੀ ਵੀ ਕੰਟਰੀ ਵਿੱਚ ਆਪਣੇ ਆਪਣੇ ਪਿੱਛੇ ਬੈਕ ਕੌਲਾਂ ਕਰਨ, ਇੰਡੀਆ ਵਿੱਚ ਵੀ ਰਵਦਾਸੀਆ ਧਰਮ ਲਿਖਾਓ, ਸਾਡਾ ਉਹੀ ਧਰਮ ਆ, ਤੇ ਸਾਡਾ ਰਵਦਾਸੀਆ ਧਰਮ ਜਿਹੜਾ ਸਾਡਾ ਗ੍ਰੰਥ ਆ ਉਸ ਗ੍ਰੰਥ ਨੂੰ ਮੰਨੋ, ਤੇ ਸਾਡਾ ਜਿਹੜਾ ਗੁਰੂ ਆ ਉਹਨੂੰ ਮੰਨੋ, ਅਸੀਂ ਕਿਸੇ ਨੂੰ ਮਾੜਾ ਨੀ ਕਹਿੰਦੇ, ਅਸੀਂ ਕਿਸੇ ਧਰਮ ਗ੍ਰੰਥ ਨੂੰ ਮਾੜਾ ਨੀ ਕਹਿੰਦੇ, ਹਰ ਇੱਕ ਦਾ ਆਪਣਾ ਧਰਮ ਗ੍ਰੰਥ ਆ, ਹਰ ਇੱਕ ਦਾ ਆਪਣਾ ਧਰਮ ਆ, ਆਪਣੇ ਆਪਣੇ ਧਰਮਾਂ ਉੱਤੇ ਰਹਿਣਾ ਚਾਹੀਦਾ, ਕੋਈ ਕਿਸੇ ਨੂੰ ਮਾੜਾ ਨੀ ਕਹਿਣਾ ਚਾਹੀਦਾ, ਹਰ ਇੱਕ ਦਾ ਧਰਮ ਕੋਈ ਮਾੜਾ ਨੀ, ਸਾਡਾ ਆਪਣਾ ਧਰਮ ਆ। ਜੈ ਗੁਰਦੇਵ। ਧੰਨ ਗੁਰਦੇਵ ਜੀ। ਸੁਮਨ ਸਾਹਿਬ ਇਹ ਇਟਲੀ ਤੋਂ ਮੇਰੇ ਵੀਰ ਕਾਫੀ ਸੂਝਵਾਨ ਨੇ ਹਮੇਸ਼ਾ ਹੀ। ਹਾਂਜੀ, ਜੈ ਗੁਰਦੇਵ ਜੀ। ਜੈ ਗੁਰਦੇਵ। ਜੈ ਗੁਰਦੇਵ ਜੀ। ਹਾਂਜੀ, ਕੌਣ ਬੋਲ ਰਿਹਾ ਜੀ? ਨਾਰ ਸਾਹਿਬ ਜੀ। ਨਾਰ ਸਾਹਿਬ। ਹਾਂਜੀ ਹਾਂਜੀ ਹਾਂਜੀ। ਅੱਛਾ, ਚੌਕੀ ਜੀ ਬੋਲਦੇ ਆ? ਹਾਂਜੀ ਬੋਲ ਰਿਹਾ ਜੀ। ਜੀ ਆਇਆਂ ਨੂੰ ਕੌਲ ਸਾਹਿਬ ਨੂੰ ਵੀ ਜਾਗਰਦੇਵ। ਧੰਨ ਗੁਰਦੇਵ ਜੀ। ਦੋਹਾਂ ਵੀਰਿਆਂ ਦਾ ਪ੍ਰੋਗਰਾਮ ਬੜਾ ਬਹੁਤ ਅੱਛਾ ਜਾ ਰਿਹਾ ਆ ਜੀ। ਮੈਂ ਇਹ ਤੁਹਾਡੇ ਪ੍ਰੋਗਰਾਮ ਦੀ ਤੁਹਾਨੂੰ ਵਧਾਈ ਦਿੰਦਾ, ਇਸ ਬਹੁਤ ਅੱਛਾ ਜਾ ਰਿਹਾ। ਸੈਂਟਰ ਤੋਂ ਵੀ ਤੁਹਾਨੂੰ ਫੋਨ ਆਇਆ, ਪੰਜਾਬ ਤੋਂ ਵੀ ਆਇਆ ਜੀ, ਬਹੁਤ ਮੈਂ ਖੁਸ਼ ਹੈ। ਜਿੰਨੇ ਬੁਲਾਰੇ ਮੇਰੇ ਸਾਥੀ ਭੈਣ ਵੀ ਮੇਰੀ ਜਿਹੜੇ ਦੂਜੇ ਬੁਲਾਰੇ ਬੋਲ ਕੇ ਗਏ ਆ, ਮੈਂ ਉਹ ਸੈਕਟ ਕਰਦਾ, ਬੜੇ ਅੱਛੇ ਅੱਛੇ ਵਿਚਾਰ ਦੇ ਕੇ ਗਏ ਆ ਜੀ। ਬਾਕੀ ਮੇਰਾ ਵਿਚਾਰ ਇਹ ਆ ਕਿ ਕਿਸੇ ਨੂੰ ਧਰਮ ਦੇ ਵਿੱਚ, ਸਾਡਾ ਧਰਮ ਅਸੀਂ ਪਹਿਲੋਂ ਵੀ 1925 ਦੇ ਵਿੱਚ ਇਹ ਚੀਜ਼ ਤੇ ਬੜਾ ਜ਼ੋਰ ਲੱਗਿਆ ਸੀਗਾ ਜੀ। ਹੁਣ ਮੌਕਾ ਮਿਲਦਾ ਜਿਹੜੇ ਜਿੰਨੇ ਬੁਲਾਰੇ ਬੋਲੇ ਆਪਣੇ ਆਪਣੇ ਵਿਚਾਰ ਅੱਛੇ ਦੇ ਕੇ, ਮੈਂ ਵੀ ਕਹਿੰਦਾ ਵੀ ਸਾਨੂੰ ਉਸ ਤਰ੍ਹਾਂ ਵੀ ਕਹਿੰਦੇ ਹੀ ਆ ਵੀ ਆਹ ਵਾਲਮੀਕੀ ਆ, ਆਹ ਰਵਦਾਸੀਆ ਆ, ਕਿਉਂ ਅਸੀਂ ਆਪਣੇ ਘਰ ਨੂੰ ਪੱਕਾ ਕਰੀਏ ਤਾਂ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਇਹ ਤੇ ਪੂਰਾ ਡਟੇਗੀ। ਜੇ ਕਈ ਮੇਰੇ ਬੁਲਾਰੇ ਬੋਲ ਗਏ ਇਹ ਨਾ ਕੀਤਾ ਤਾਂ ਸਾਡਾ ਬੜਾ ਨੁਕਸਾਨ ਹੋ ਰਿਹਾ ਆ,
किसी भी दूजे धर्मों में ये कोई इतराज नहीं है, जिदा वो अपने धर्मों की राखी करते हैं, असं भी अपना धर्म बना के अपने आप ही राखी करिए। वाल्मीकि समाज और अरदासिया समाज में मैं यही बेनती करता हाँ कि तुम अपने धर्म से पक्के रहो, किसी डर की लोड़ नहीं जी। संविधान कह रहा है, बहुत सारे मराड़े चीज कह के गए हैं, बहुत सारे हदायत अपने हरबंस सोनी जी शौकी साहब भी देख गए, कौल साहब भी देख गए, बाकी बुलारे भी देख गए, सारे कोई डर की लोड़ नहीं, ना ही इसी किसी धर्म की निंदा करे, सारे धर्म बराबर हैं। जिन्हें भी धर्म डबल सारे किसी भी धर्म निंदा करने की लड़ आ ना ही वो करते। यह चीज है कि मनुपातियों को थोड़ी सट पैनी है, उन्होंने सू दबाते हैं, उन्होंने सानू बहुत केयर रहना चाहिए, विजियर रहना चाहिए। मैं यही बेनती करता हूँ कलारे होर भी बुलारे जी हो कॉलेज वेट करते हो, जिन्हें भी सोते मैं सुन मैं सारे सत्कार करता, विशेष तौर पर मैं कंशी साहब का कॉल का बड़ा धन्यवाद कर जिन्होंने मैं टाइम दिता, बहुत बहुत धन्यवाद। इस तरह तुम डटे रहो, देखो जी जेडे बहुत ही सूझवान बंदे आ जिन्होंने अपने विचार जेडे टेलीफोन राही सानू दिते, असीं भी कोई इन्ने प्रोफेशनल स्पीकर नहीं हैगे, तो पर जेड़े असी भी इन्ह इन्ह साडे जे जिन्हें भी महापुरश आ जिन्हें भी होर सोशल मीडिया से कोई विचार पेश करता है जां कोई साडे वीर कोई टैलीफोन राही सानू दसदे, असी भी इन्हां चीज़ां नू कलैक्ट करके नॉलेज अपनी उह गल्लां इह दसदे आ। बहुत वधिया विचार इन्हां दे दिंदे आ। जय गुरदेव जी। जगत गुरु अरदास जिन्हां एके दा पाठ सिखाया है, बाबा साहब जी ने भी सानू मनुखता का हक दवाया है जी। धन कुरबानी संतां दी विद्या विच शब्द जड़ाउणा है, जन गणना दे मौके रबदासिया धर्म लिखाउणा है जी। भुल के क्यों तुसीं अपणियां नूं होरां उत्ते डुल गए हो जी। लगते पिछे गैरां दे भाईआं नूं मारन तुल गए हो, संजम एके नाल ही हुण हर हर दा चिन्ह लगाउणा है, जन गणना दे मौके रबदासिया धर्म लिखाउणा है। आखरी लाइन दा काम अधूरे रह गए जो आपा ही पूरे करने ने, सौं खा के कहिंदे हां अमृत बाणी शब्द ही पढ़ने ने, कौम लई जो खड़दे इनके जग विच नाम जसी जी दे रखियो जी। जनगणना दे मौके रबदासिया धर्म लिखाउणा है, जनगणना दे मौके रबदासिया धर्म लिखाउणा है। सो रल मिल के इकट्ठे होके जिन्ना हैगा हमला मारिए, ते हां जी आपा जो भी काम। धन्यवाद जी, धन्यवाद सेवक जी, धन्यवाद। हां जी जय गुरुदेव जी। जय गुरुदेव सर। धन गुरुदेव जी, धन गुरुदेव जी, धन गुरुदेव सर। कौन बोल रहा जी? ਅੱਜ ਅਸੀਂ ਪਹਿਲਾਂ ਬੇਨਤੀ ਕਰ ਰਹੇ ਜੀ ਪੰਜਾਬ ਪ੍ਰਧਾਨ ਗੁਰੂ ਰਵਿਦਾਸ ਟੈਗਰ ਹੋ ਜੀ ਜੀ ਆਨ ਵੀਰ ਮੇਰੇ ਵੀਰ ਸਾਡੀ ਕੌਮ ਦੇ ਸ਼ੇਰ। ਸੋ ਜਿੰਨੇ ਵੀ ਅੱਜ ਬੋਲ ਰਹੇ ਸਾਰੇ ਸ਼ੇਰ ਹੀ ਬੋਲ ਰਹੇ ਆ ਵੀਰ ਜੀ। ਜਿਹੜੇ ਤੁਸੀਂ ਮੈਂ ਤੁਹਾਡਾ ਜਿਹੜੇ ਕਲਿੱਪ ਭੇਜੇ ਮੈਂ ਲਾਉਣ ਜਾ ਰਿਹਾ, ਉਸ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਜਿਹੜੇ ਇਸ ਵੇਲੇ ਮੋਗੇ ਦੇ ਵਿੱਚ ਜਾਂ ਆਲੇ ਦੁਆਲੇ ਜਿੰਨੇ ਵੀ ਤੁਸੀਂ ਕੰਮ ਕੀਤੇ ਆ, ਉਹ ਸ਼ਲਾਘਾਯੋਗ ਆ। ਸਾਨੂੰ ਤੁਹਾਡੇ 'ਤੇ ਫਖਰ ਆ ਵੀ ਕੌਮ ਦੇ ਸਾਹਮਣੇ ਜੋ ਦਰਪੇਸ਼ ਆ ਰਹੀਆਂ ਮੁਸੀਬਤਾਂ ਉਹਨਾਂ ਨੂੰ ਨਜਿੱਠਣ ਵਾਸਤੇ ਤੁਸੀਂ ਹਿੱਕ ਡਾ ਕੇ ਅੱਗੇ ਤੁਰੇ ਆ, ਤੁਸੀਂ ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ ਮੈਂ ਜੈ ਗੁਰਦੇਵ ਧੰਨਵਾਦ ਜੀ। ਸੋ ਜਿਹੜਾ ਹਾਂਜੀ ਮੋਗੇ ਦੇ ਵਿੱਚ ਅਸੀਂ ਜਿਹੜਾ ਜੈਮਲ ਵਾਲਾ ਪਿੰਡ ਆ, ਜਿਸ ਵਿੱਚ ਸਾਡੇ ਐਸੀ ਸਮਾਜ ਦੇ ਜਿਹੜੇ ASI ਆ ਸਤਨਾਮ ਸਿੰਘ ਜੀ, ਉਹ ਇੱਕ ਥਾਣਾ ਜਿਹੜਾ ਬਦਨੀ ਕਲਾਇਆ ਉਹਦੇ ਜਿਹੜਾ SHO ਆ ਕਰਮਜੀਤ ਜੀ, ਜਿਸਨੇ ਸਾਡੇ ਸਮਾਜ ਨੂੰ ਅੱਗੇ ਕਰਕੇ ਇੱਕ ਆਪਣੇ ਇਨਕੁਆਇਰੀ ਦੇ ਵਿੱਚੋਂ ਉਹਨੇ 50,000 ਦੀ ਮੰਗ ਕੀਤੀ ਜੀ। ਸੋ ਉਹ ਬੰਦਾ ਇਮਾਨਦਾਰੀ ਤੌਰ ਤੇ ਉਹਨੇ ਕਿਹਾ ਵੀ ਜਿਹੜਾ ਬੰਦੇ ਦੀ ਮੈਂ ਨੀ 50,000 ਲੈਣੇ ਨਾ ਦਵਾਉਣੇ ਕਿਸੇ ਕੇਸ ਵਿੱਚ, ਪਰ ਉਹਨੂੰ ਇੰਨਾ ਜਲੀਲ ਕੀਤਾ ਉਹ SHO ਨੇ ਕਰਮਜੀਤ ਨੇ ਜੀ। ਸੋ ਉਹਨੇ ਮਤਲਬ ਪੈਸੇ ਦਵਾਉਣ ਨਾ ਦਵਾਉਣ ਕਰਕੇ ਉਹਨੇ ਕਿਹਾ ਵੀ ਇਹ ਬੰਦਾ ਬਹੁਤ ਦਲੀਲ ਕਰਦਾ ਨੇ, ਆਪਣੀ ਵਾਈਫ ਨੂੰ ਜਿਹੜਾ ਇੱਕ ਲਿਖਤੀ ਨੋਟਿਸ ਦਾ ਦਿੱਤਾ ਸੂਸਾਈਡ ਵਾਸਤੇ ਜੀ। ਉਹ ਬੰਦੇ ਨੇ ਜਿਹੜੀ ਰਿਵੋਲਵਰ ਦੇ ਨਾਲ ਆਪਣੇ ਆਪ ਨੂੰ ਜਿਹੜੀ ਗੋਲੀ ਮਾਰ ਲਈ ਜੀ। ਸੋ ਉਸ ਤੋਂ ਬਾਅਦ ਦੇਖੋ ਨਮੋਸ਼ੀ ਦੀ ਇਹ ਗੱਲ ਜੀ, ਹੈਲੋ ਕੰਪਲੀਟਾਂ ਜਿਹੜਾ ਵਿੱਚ ਉਹਨਾਂ ਨੇ ਥਾਣਿਆਂ ਵਿੱਚ ਵੀ ਕਈ ਆ ਜਿਹੜੇ ਬੰਦੇ ਉਹਨਾਂ ਦੇ ਖਿਲਾਫ਼ ਆ ਬੋਲਦੇ ਵੀ ਹੈਗੇ ਆ, ਤੇ SSP ਮੋਗਾ ਸਾਹਿਬ ਅਜੇ ਤੱਕ ਉਹਨਾਂ ਨਾਲ ਅਫਸੋਸ ਕਰਨ ਵੀ ਨੀ ਗਏ।
ਉਸ ਪਰਿਵਾਰ ਦੇ ਨਾਲ ਜੇ ਨਾ ਮਿਲਣ ਦਾ ਟਾਈਮ ਦਿੱਤਾ ਇਹਨਾਂ ਪਰਿਵਾਰਾਂ ਦੇ ਨਾਲ ਜਾਤੀ ਵਿਤਕਰਾ ਜਿਹੜਾ ਐਸ ਐਸ ਪੀ ਮੋਗਾ ਬਹੁਤ ਜ਼ਿਆਦਾ ਕਰ ਰਿਹਾ। ਸੋ ਇੱਕ ਚਰਨਜੀਤ ਹੌਲਦਾਰ ਸੀਗਾ ਉਹਨਾਂ ਨੇ ਉਹਨਾਂ ਦੇ ਹੱਕ ਵਿੱਚ ਸਤਨਾਮ ਸਿੰਘ ਦੇ ਹੱਕ ਵਿੱਚ ਜਿਹੜੀ ਪੋਸਟ ਪਾਈ ਸੀ ਅਤੇ ਬੋਲਿਆ ਸੀ ਵੀ ਇਹ ਏਐਸ ਆਈ ਇੱਕ ਇਮਾਨਦਾਰ ਏਐਸ ਆਈ ਆ। ਉਹਨੂੰ ਵੀ ਜਿਹੜਾ ਡਿਸਮਿਸ ਆ ਇਹਨਾਂ ਨੇ 15 ਮਿੰਟਾਂ ਦੇ ਵਿੱਚ ਐਸ ਪੀ ਮੋਗਾ ਨੇ ਕੀਤਾ ਆ। ਜਿਹੜਾ ਕੋਈ ਉਹਨਾਂ ਦੇ ਹੱਕ 'ਚ ਬੋਲਦਾ ਆ ਉਹਨਾਂ ਨੂੰ ਡਿਸਮਿਸ ਕਰਦੇ ਆ, ਪਰ ਉੱਥੇ ਜਾ ਕੇ ਇੱਕ ਅਫਵਾਹ ਫੜਾਈ ਗਈ ਵੀ ਆਪਣੇ 25 ਲੱਖ ਦੀ ਨੌਕਰੀ ਲੈ ਕੇ ਜਿਹੜਾ ਰਾਜੀਨਾਮਾ ਕਰ ਲਿਆ ਉਸ ਪਰਿਵਾਰ ਨੇ। ਜਿਹੜੀ ਵੀਡੀਓ ਵੀ ਤਾਂ ਮੈਂ ਪਾਈ ਸੀਗੀ ਜਾ ਕੇ, ਉਹ ਪਰਿਵਾਰ ਕਹਿੰਦਾ ਸਾਡਾ ਕੋਈ ਕੰਪਰੋਮਾਈਜ਼ ਨਹੀਂ ਅਤੇ ਸਾਨੂੰ ਇਨਸਾਫ਼ ਚਾਹੀਦਾ। ਸੋ ਇਹ ਪਰਿਵਾਰ ਜਿਹੜਾ ਮੈਂ ਦੇਖ ਲਓ ਇਨਸਾਫ਼ ਤੋਂ ਬਹੁਤ ਦੂਰ ਆ। ਅਸੀਂ ਜਿਹੜਾ 2 ਦਿਨ ਦਾ ਉਹਨਾਂ ਨੂੰ ਟਾਈਮ ਦੇ ਕੇ ਆਇਆ ਸੀ ਵੱਡੇ ਪੱਧਰ ਤੇ ਸਾਰੀ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਜਿਹੜਾ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ ਮੋਗੇ ਦੇ ਵਿੱਚ, ਚਾਹੇ ਮੋਗਾ ਬੰਦ ਕਰਨ ਦੀ ਕਾਲ ਦੇਣੀ ਪਵੇ, ਚਾਹੇ DIG ਦਾ ਦਫ਼ਤਰ ਦਾ ਘਿਰਾਓ ਕਰਨਾ ਪਵੇ, ਸਾਰਿਆਂ ਦੀ ਸਲਾਹ ਲੈ ਕੇ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ। ਪਰ ਅਫਸੋਸ ਦੀ ਗੱਲ ਹੈ ਵੀ ਵਾਰ ਵਾਰ ਸਾਡੇ ਸਮਾਜ ਦੇ ਨਾਲ ਜੋ ਵਧੀਕੀਆਂ ਹੋ ਰਹੀਆਂ ਆ, ਸਾਨੂੰ ਜਿਹੜਾ ਇਕੱਠੇ ਹੋਣ ਦੀ ਲੋੜ ਆ। ਸਾਰੇ ਜਥੇਬੰਦੀਆਂ ਨੂੰ ਮੈਂ ਇਹੀ ਅਪੀਲ ਕਰਦਾ ਹਾਂ ਵੀ ਜਿਹੜੇ ਸਰੋਤੇ ਸਾਡੇ ਸੁਣਦੇ, ਮੇਰੀ ਆਵਾਜ਼ ਸੁਣਦੇ ਆ, ਵੀ ਆਪਾਂ ਚਾਹੇ ਕਿਹੜੀ ਵੀ ਸੰਸਥਾ 'ਚ ਕੰਮ ਕਰੀਏ, ਪਰ ਜਦੋਂ ਏਦਾਂ ਦਾ ਕੋਈ ਕਾਂਡ ਹੁੰਦਾ ਆ ਤੇ ਸਾਰੇ ਸਾਥੀ ਵੱਧ ਤੋਂ ਵੱਡੇ ਲੈਵਲ ਦੇ ਉੱਪਰ 15,000-20,000 ਬੰਦਾ ਔਨ ਦੀ ਸਪੋਰਟ 'ਚ ਪਹੁੰਚਾਂਗੇ। ਜੇ ਇਕੱਠ ਵੱਡੇ ਲੈਵਲ ਤੇ ਕਰਕੇ ਦਿਖਾਵਾਂਗੇ ਤਾਂ ਜਿਹੜੀ ਇਹ ਘਟਨਾ ਹੋ ਰਹੀ ਆ ਇਹ ਘਟਨਾ ਤਾਂ ਹੀ ਆਪਾਂ ਨੱਥ ਪਾ ਸਕਦੇ। ਜੱਸੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਹੋਰ ਵੀ ਤੁਹਾਡੇ ਜਿੰਨੇ ਵੀ ਤੁਸੀਂ ਕੰਮ ਕੀਤੇ ਅੱਜ ਤੱਕ, ਭਾਵੇਂ ਗੁਰੂ ਘਰ ਵਾ ਜਾਂ ਸਤਿਗੁਰਾਂ ਦੀਆਂ ਤਸਵੀਰਾਂ ਦੀਆਂ, ਤੁਸੀਂ ਹਰ ਜਗ੍ਹਾ ਦੇ ਉੱਤੇ ਜਾ ਕੇ FIR ਦਰਜ ਕਰਵਾਈਆਂ। ਅਸੀਂ ਕਾਂਸੀ TV ਵੱਲੋਂ ਅਸੀਂ ਤੁਹਾਨੂੰ ਇਹ ਹੌਸਲਾ ਦਿੰਦੇ ਹਾਂ ਵੀ ਚੰਗੇ ਕੰਮ ਕਰਕੇ ਕੌਮ ਲਈ ਜੋ ਚੰਗਾ ਕੰਮ ਤੁਸੀਂ ਕਰੋਗੇ, ਕਾਂਸੀ TV ਹਮੇਸ਼ਾ ਤੁਹਾਡੀ ਸ਼ਲਾਘਾ ਕਰ ਰਹੇਗਾ। ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ। ਜੈ ਗੁਰਦੇਵ ਜੀ। ਜੈ ਗੁਰਦੇਵ ਜੀ। ਹੈਲੋ। ਹਾਂਜੀ ਜੈ ਗੁਰਦੇਵ। ਸ਼ੌਕੀ ਜੀ ਕੌਲ ਸਾਹਿਬ। ਜੈ ਗੁਰਦੇਵ ਜੀ। ਹਰਵੰਸ ਜੀ ਮੇਰੇ ਵੱਡੇ ਵੀਰ ਮਾਡਲ ਹਾਊਸ ਵਾਲਿਓ, ਕੀ ਕਹਿਣਾ ਚਾਹੋਗੇ? ਕਹਿਣਾ ਕੁਛ ਨਹੀਂ, ਮੈਨੂੰ ਪਤਾ ਨਹੀਂ ਤੁਸੀਂ ਕੀ ਟੌਪਿਕ ਡਿਸਕਸ ਕਰ ਰਹੇ ਆ, ਪਰ ਤੁਸੀਂ ਮੈਂ ਹੁਣੇ ਲਾਇਆ ਸੀ ਟੈਲੀਫੋਨ ਤੇ, ਤੁਸੀਂ ਇੱਕ ਲੜਕੇ ਦੀ ਗੱਲ ਕੀਤੀ ਸੀ, ਕੋਈ ਐਜੂਕੇਸ਼ਨ ਸੰਸਥਾ ਦਾ ਮੋਢੀ ਆ ਉਹ ਜੀ, ਤੇ ਮੈਂ ਪੁੱਛਣਾ ਚਾਹੁੰਦਾ ਸੀ ਕੀ ਉਹਦਾ ਨਾਂ, ਕਿੱਥੇ ਰਹਿੰਦਾ, ਕਿੱਥੇ ਉਹ ਸੰਸਥਾ ਬਣਾਈ ਆ? ਆਪਣੇ ਨਾ ਜਿਹੜੀ ਸ਼ਡਿਊਲ ਕਾਸਟ ਫੈਡਰੇਸ਼ਨ ਆ ਉੱਥੇ ਬਣੀ ਜਿੱਥੇ ਵੀ ਸੰਘਰਸ਼ ਕਮੇਟੀ ਆ ਜਲੰਧਰ ਦੇ ਵਿੱਚ। ਕਿਹੜੀ ਜਗ੍ਹਾ? ਇਹ ਜਲੰਧਰ ਦੇ ਵਿੱਚ ਹੀ ਹੈ। ਇਹ ਮੁੰਡੇ ਨਵਦੀਪ ਦਕੋਹਾ ਜੀ, ਇਹ ਵਰਨ ਕਲੇਰ, ਦੀਪਕ ਬਾਲੀ, ਜੱਸੀ ਤੱਲਣ, ਕੁਲਵਿੰਦਰ ਬਿਰਦੀ ਔਰ ਬਲਵਿੰਦਰ ਬਲ, ਇਹ ਜਿੰਨੇ ਵੀ ਸਾਡੇ ਇੱਥੋਂ NRI ਹੈਗੇ, ਰਮੇਸ਼ ਮਹਿਮੀ ਜੀ ਦਾਸ ਵੀ ਆ, ਰਵੀ ਕਲੇਰ ਆ, ਗੁਰਨਾਮ ਸਿੰਘ ਜੀ ਹੈ, ਮਨੋਹਰ ਦੁੱਗਲ ਜੀ ਹੈ ਬਿਆਨਾ ਤੋਂ, ਔਰ ਕੌਲਧਾਰ ਸਾਹਿਬ ਆ ਸਾਡੇ ਜਸਵੀਰ ਕੌਲਧਾਰ ਜੀ ਬਿਆਨਾ ਤੋਂ, ਇਵੇਂ ਹੀ ਦੁਬਈ ਤੋਂ ਪ੍ਰਧਾਨ ਜੀ ਰਾਮਪਾਲ ਜੀ, ਠੀਕ ਉੱਥੋਂ ਦੇ ਟਰਾਂਸਪੋਰਟਰ ਜਿਹੜੇ ਹੈਗੇ ਆ, ਇਹ ਉਹ ਤਕਰੀਬਨ ਘੱਟ ਤੋਂ ਘੱਟ 150 ਬੰਦੇ ਦੀ ਇੱਕ ਸੰਸਥਾ ਬਣੀ ਆ ਜਿਹੜੀ ਉੱਥੇ ਕਮਿਊਨਿਟੀ ਦੇ ਹਰ ਮਸਲੇ ਨੂੰ ਹੱਲ ਕਰਨ ਵਾਸਤੇ ਤਨ ਮਨ ਧਨ, ਕਿਤੇ ਧਨ ਦੇਣ ਦੀ ਲੋੜ ਪੈਂਦੀ ਹੈ ਉੱਥੇ ਧਨ ਲਈ ਵੀ ਖੜੇ ਹੈਗੇ ਆ। ਜਿੱਦਾਂ ਪਿੱਛੇ ਜਾਏ ਨਾ ਸਾਡੇ ਮੁੰਡਿਆਂ ਨੂੰ, ਸਾਡੀਆਂ ਬੱਚੀਆਂ ਨੂੰ ਸਕੋਲਰਸ਼ਿਪ ਨਹੀਂ ਸੀ ਮਿਲਦੀ ਤੇ ਇਹਨਾਂ ਬੱਚਿਆਂ ਨੇ ਬੜਾ ਸਟਰਗਲ ਕੀਤੀ, ਫਿਰ ਉਹਨਾਂ ਨੂੰ ਡਿਗਰੀਆਂ ਨਹੀਂ ਸੀ ਮਿਲਦੀਆਂ, ਇਹਨਾਂ ਬੱਚਿਆਂ ਨੇ ਡਿਗਰੀਆਂ ਲੈ ਕੇ ਦਿੱਤੀਆਂ ਕਾਲਜਾਂ ਵਿੱਚ ਜਾ ਕੇ। ਠੀਕ ਆ, ਮੈਂ ਨਹੀਂ, ਮੈਂ ਐਸਾ ਸੋਚਦਾ ਸ਼ਾਇਦ ਕੋਈ ਇਹਨਾਂ ਨੇ ਐਜੂਕੇਸ਼ਨ ਸੰਸਥਾ ਕੋਈ ਖੋਲੀ ਹੋਈ ਹੈ। ਹਾਂਜੀ ਇਹਨਾਂ ਦੀ ਸੰਸਥਾ ਹੈਗੀ ਆ, ਮੈਂ ਫਿਰ ਤੁਹਾਨੂੰ ਇਹ ਜਿਹੜਾ ਐਡਰੈਸ ਪੂਰਾ ਤੁਹਾਨੂੰ ਮੈਂ ਭੇਜ ਦਿੰਦਾ। ਠੀਕ ਆ ਜੀ। ਠੀਕ ਹੈ, ਮਿਹਰਬਾਨੀ। ਥੈਂਕ ਯੂ ਮਾਡਮ। ਥੈਂਕ ਯੂ ਜੀ। ਥੈਂਕ ਯੂ। ਸੋ ਗੁਰੂ ਦੇ ਪਿਆਰਿਓ, ਮੈਂ ਜਿੰਨੀ ਕੁ ਤੁਹਾਨੂੰ ਡਿਟੇਲ ਦਿੱਤੀ ਹੈ, ਆ ਜਿੰਨਾ ਕੰਮ ਮੈਂ ਇੱਥੇ ਤੁਹਾਨੂੰ ਨਾ ਗਿਣਾਇਆ, ਅਸੀਂ ਕਾਂਸੀ TV ਦੇ ਨਾਲ ਰਲ ਕੇ ਕੰਮ ਕਰ ਗਏ। ਜੇ ਮੈਂ ਇੱਥੇ ਬੋਲ ਰਿਹਾ, ਮੈਂ ਕਾਂਸੀ TV ਤੋਂ ਬਾਹਰ ਨਹੀਂ, ਅਸੀਂ ਜਿੰਨਾ ਵੀ ਕੰਮ ਕਰਨਾ, ਜਿੰਨੇ ਮੁੰਡੇ ਨਾਲ ਜੁੜ ਰਹੇ ਆ, ਜਿੰਨੇ ਪੰਜਾਬ 'ਚੋਂ, ਬਾਹਰੋਂ, ਯੂਰਪ ਦੇ 'ਚੋਂ, ਤੁਸੀਂ ਦੇਖੋ ਨੇਤਾ ਪ੍ਰਤੀ ਕੋਈ ਨਾ ਕੋਈ ਨਵਾਂ ਤੁਹਾਨੂੰ ਕੌਲ ਇੱਥੇ ਆਏਗੀ, ਕਿਉਂਕਿ ਸਾਡਾ ਪ੍ਰੋਗਰਾਮ ਇਹ ਸੁਣਦੇ ਆ। ਅੱਜ ਦਾ ਪ੍ਰੋਗਰਾਮ ਚੱਲ ਰਿਹਾ ਨਾ, ਇਸ ਪ੍ਰੋਗਰਾਮ ਨੂੰ ਮੈਂ ਆਪਣੇ ਮੂੰਹ ਨੇ ਕਹਿੰਦਾ, ਮੈਂ ਗੁਰੂ ਤੋਂ ਡਰ ਕੇ ਕਹਿੰਦਾ, ਸਾਰੇ ਬੱਚਿਆਂ ਦੇ, ਸਾਰੇ ਵੀਰਾਂ ਦੇ ਸੁਨੇਹੇ ਆਉਂਦੇ ਵੀ ਤੇਰਾ ਅਸੀਂ ਪ੍ਰੋਗਰਾਮ ਅੜੀਕੀ ਦਾ, ਮੈਂ ਆਪਣਾ ਨਹੀਂ ਕਹਿੰਦਾ, ਮੇਰੇ ਸਾਰੇ ਦੇ ਬਾਕੀ ਜਿੰਨੇ ਪ੍ਰੋਜੈਕਟਰ ਆ ਉਹ ਵੀ ਮੇਰੇ ਨਾਲ ਵੀ ਵਧੀਆ, ਮੇਰੇ ਨਾਲ ਵੀ ਵਧੀਆ ਕਰਦੇ ਆ ਪ੍ਰੋਗਰਾਮ ਗੁਰੂ ਦੇ ਪਿਆਰੇ। ਹਾਂ ਇੰਨਾ ਜ਼ਰੂਰ ਹੈ ਕਿ ਮੈਂ ਜਿਹੜੇ ਤੱਥ ਲੈ ਕੇ ਆਉਂਦਾ, ਮੈਂ ਜਿਹੜਾ ਕੋਈ ਮੇਰੇ ਕੋਲ ਜੋ ਕੁਛ ਵੀ ਹੁੰਦਾ, ਮੈਂ ਵੇਚਦਾ ਉਹ ਹਾਂ ਜਿਹੜਾ ਕਿਸੇ ਨੂੰ ਵੱਧ ਹਜ਼ਮੀ ਨਾ ਕਰੇ। ਮੇਰੇ ਕੋਲ ਸੌਦਾ ਉਹ ਆ ਕਿਸੇ ਨੂੰ ਵੱਧ ਹਜ਼ਮੀ ਨਾ ਕਰੇ, ਕਿਸੇ ਨੂੰ ਕੋਈ ਇਹੋ ਜਿਹੀ ਗੱਲ ਨਾ ਹੋਵੇ ਜਿਹਨਾਂ ਮੇਰੀ ਗੱਲ ਦਾ ਕੋਈ
धक्का लगे। सो गुरु के प्यारे मैं थोड़े को खैर लैके आशीर्वाद लैके प्यार लैके जिनी क सोझी मारे ने मैं दिती है मेरे न साथी भी उदा के बहते ने मैं लैके नाल जो बहना तो गुरु के प्यारे सारे ही साथी प्यार देंगे ने। सो आप गल्लां करांगे जिहड़ी आउण वालियां जिवें कि साढ़े श्री गुरु रविदास टाइगर फोर्स पंजाब के प्रधान बोले ने जस्सी ढल्लण जी। मैं इस बंदे दियां जिदा भी मैं जिन्ने काम देखे तो सारे ने सोशल मीडिया देखिया ये बंदा अपने सारे साथियों जिन्हें मैं नाल आया उन्होंने नाल लैके अन्याय के खिलाफ जाके थाने दे विच खड़ा हो जाता है डट के। जिन्ना चिर एफ आर आई दर्ज ना होंगी उन्ना चिर वो थाने नूं छड़दे नहीं एक जगह पर नहीं। मैं कई सैकड़े इन्हां दियां एग्जाम्पल दे सकदा पंजाब के किसी जिले च होवे। सो सानूं अज लोड़ है इन्हां नौजवानों की इस जागरूकता की यो जोश की ये क्रांति की। बाबा साहब जी ने जे सानूं एजुकेट किया है तो हक लैण वास्ते सानूं सोझी भी जोश भी वरतना पएगा सोझी भी सूझवानता भी तो जोश भी वरतना पएगा। सो गुरु के प्यारियो मैं आओ आप जिन्हें भी हूँ मेरे हरबंस बीर जी भी गल करके बूटा मंडी भी रह के आए हैं तो मॉडल हाउस भी रह के आए हैं चौधरी हरी राम जी जिहड़े श्री गुरु रविदास ट्रेनिंग सेंटर श्री गुरु रविदास स्कूल धर्म मंडल जिन्हों आप कहते रहे हैं रेलवे स्टेशन के लागे किशनपुरे महल्ले उत्थे सैकटरी रहे ने चौधरी हरी राम जी उन्होंने भाणजे ने तो इन्होंने पिता जी उजागर राम जी जिहड़े कि मॉडल हाउस रहिंदे ने इन्हों का बहुत धन्यवाद हमेशा सानूं सुनते भी ने आशीर्वाद भी देंदे ने। जिन्ना भी आज मसला चल रहा जिवें कि ढल्लण जी ने वीर जी जिहड़े क्लिप आ अपने जस्सी ढल्लण जी ने भेजो लाओ आ जिहड़े आ सुनो जरा आवाज़ उच्ची करियो। जातिवाद के मेरे बेटे नूं रिलीज किया गया जिस मेरे बेटे ने किया गया है तो सानू बिल्कुल इंसाफ चाहिए इस सानू इंसाफ दवाया जाए कि उन्होंने गिरफ्तार किया जाए। जो भी किसी ने गलत अफवाह डाई है कि राजीनामा उन्होंने कर लिया असं बिल्कुल अपने अमरधारी बंदे है ये गल बिल्कुल झूठ है असं कोई राजीनामा नहीं किया किसी किस्म का भी ये सब अफवाह डा रहे हैं। हाँ जी सारिया समाज सेवी तो इंसाफ पसंद जथेबंदियों साढ़े ASI जो सतनाम सिंह है जिन्होंने पिछले दिन एक SHO तो तंग आके अपने आप का बलिदान दे दिता। सो सारिया जथेबंदियां संस्थावां साढ़े परिवार वालों ये बेनती है कि जो असी ASI साहब के हक लैण दे लई बहुत प्रोटेस्ट किए हैं पर साडा किसी ने कोई साथ नहीं दिता। असी जिस दिन तो उन्होंने 3 तरीक तो डैथ हुई है उस दिन तो असी प्रोटेस्ट धरना लगा के उस SHO के वर खिलाफ परचा दर्ज करवाया। उस समय भी मतलब जी पुलिस है वह परचा दर्ज नहीं सी कर रही असी रोड ब्लॉक किया हॉस्पिटल ब्लॉक किया तो उन्होंने फिर आके ये कितने परचा दर्ज किया। सो जी हुण दी सिचुएशन है जिस तरह SC ST कमीशन की हाई कमांड तक आल इंडिया की कमांड तक ये रौला पाया जा रहा कि इस परिवार ने कंप्रोविजन करके पैसे लैके राजीनामा कर लिया पर यहोजी कोई गल नहीं है साढ़े विचकार जिन्निया साढ़े जिले दियाँ लोकल जथेबंदियां आल इंडिया के वीर जी होनी आए असी इन्हां नाल भी गलबात की साडा कोई राजीनामा नहीं है। जिन्ना चर वो SHO भ्रष्टाचार SHO सलाखा के पिछे नहीं जाता उन्ना चर साडा किसी के नाल कोई राजीनामा नहीं है। सो असी यही बेनती करते हैं कि जिस भी बंदे ने गलत अफवाह डवाई चाहे वह प्रशासन ने या किसी ने भी गलत अफवाह ये की है ये बिल्कुल गलत है साडा किसी के नाल कोई राजा बदमाशी करता जिहड़ा भी कोई मुलाजम इन्हां दे हक दे विच परिवार दे विच कोई पोस्ट पाउंदा आ ओह SSP जिहड़ा मोगा आ उन्हां ने तुरंत जिहड़ा नूं डिसमिस कर दिंदे आ उन्हां नूं भी असीं वार्निंग देना चाहुंदे आ पूरी अपनी जथेबंदियां वल्लों वी जिद्दां इन्नी जिहड़ी कानूनी घटना जिहड़ी आ ओह ना कन। अज DIG साहब दे नाल सुरजीत सिंह नाल पूरी गल्लबात जिहड़ी आ मौके ते कीती गई आ सारी जिहड़ी आ हालात आ ओह दस्से गए आ। SSP साहब देखो इन्ने जातिवाद कर रहे आ
ਵੀ ਅਜੇ ਤੱਕ ਇਹ ਪਰਿਵਾਰ ਨੂੰ ਮਿਲਣ ਵਾਸਤੇ ਇਸ ਘਰ ਦੇ ਵਿੱਚ ਨਹੀਂ ਆਏ ਉਹ, ਕਿਉਂਕਿ ਉਹਨਾਂ ਦਾ ਜਿਹੜਾ ਮੁਲਾਜ਼ਮ ਸੀਗਾ ਉਹਨਾਂ ਦਾ ਫਰਜ਼ ਬਣਦਾ ਸੀਗਾ ਵੀ ਆਪਾਂ ਪਰਿਵਾਰ ਦੇ ਨਾਲ ਹਮਦਰਦੀ ਕਰੀਏ, ਪਰ SSP ਨੇ ਇਹਨਾਂ ਨੂੰ ਮਿਲਣਾ ਕੀ ਪਰਿਵਾਰ ਘਰ ਵੀ ਨਹੀਂ ਇੱਕ ਵਾਰੀ ਵੀ ਆਏ। ਸੋ ਅਸੀਂ ਹੁਣ DGP ਤੱਕ, ਪੂਰੇ SC ਕਮਿਸ਼ਨ ਤੱਕ, ਆਲ ਇੰਡੀਆ ਸਾਰਿਆਂ ਨੂੰ ਵਿੱਚ ਜਿਹੜਾ ਇਹਨਾਂ ਦੇ ਜਿਹੜਾ ਗੱਲ ਆ ਉਹ ਲੈ ਕੇ ਜਾਵਾਂਗੇ, ਅਤੇ 2 ਦਿਨ ਦਾ ਟਾਈਮ ਜਿਹੜਾ ਆ ਉਹ ਸਾਰੀਆਂ ਸੰਸਥਾਵਾਂ ਦੇ ਵਿੱਚ ਮੀਟਿੰਗ ਕਰਕੇ ਵੱਡੇ ਪੱਧਰ 'ਤੇ ਇੱਥੇ ਵੱਡਾ ਇਕੱਠ ਕਰਕੇ ਜਿਹੜਾ ਦਿਖਾਵਾਂਗੇ, ਜਿਹੜਾ SSP ਬੰਦ ਕਰਨ ਦੀ ਗੱਲ ਹੋਵੇਗੀ, ਚਾਹੇ DIG ਦਫ਼ਤਰ ਬੰਦ ਕਰਨ ਦੀ ਗੱਲ ਹੈਗੀ, ਚਾਹੇ ਮੋਗੇ ਦੀ ਬੰਦ ਦੀ ਗੱਲ ਹੋਵੇ, ਉਹ ਸਾਰਿਆਂ ਨਾਲ ਸਾਂਝੇ ਕਰਕੇ 2 ਦਿਨ ਦੇ ਵਿੱਚ ਫੈਸਲਾ ਜਿਹੜਾ ਇਹਨਾਂ ਨੂੰ ਦੱਸ ਦਿੱਤਾ ਜਾਊਗਾ। ਵੱਡੇ ਪੱਧਰ ਦੇ ਉੱਪਰ ਜਿਹੜਾ ਸੰਘਰਸ਼ ਕਰਾਂਗੇ ਤਾਂ ਜੋ ਤੁਰੰਤ ਜਿਹੜੀ ਉਹਦੀ ਗ੍ਰਿਫਤਾਰੀ ਜਿਹੜੀ ਹੋ ਸਕੇ। ਸੋ ਇਹੀ ਸਾਡੀ ਅਪੀਲ ਕਰਦਾ, ਅਸੀਂ ਆਸ ਆਪਣਾ ਇਹਨਾਂ ਨੂੰ ਆਸ਼ਵਾਸਨ ਵੀ ਦਿੰਦਾ ਵੀ ਅਸੀਂ ਜਿਹੜੀ ਸਾਰੀਆਂ ਫੋਰਸਾਂ ਸਾਰੀਆਂ ਸੰਸਥਾਵਾਂ ਇਹ ਪਰਿਵਾਰ ਦੇ ਨਾਲ ਆ, ਇਹਨਾਂ ਨੂੰ ਘਬਰਾਉਣ ਲੋੜ ਨਹੀਂ, ਸਾਡਾ ਸਮੂਹਿਕ ਫਰਜ਼ ਬਣਦਾ, ਸਾਡੇ ਸਮਾਜ ਦੇ ਜਿਹੜੇ ASI ਸੀਗੇ ਉਹ ਉਹਨਾਂ ਦਾ ਸਾਰਾ ਫਰਜ਼ ਬਣਦਾ, ਸਾਡੇ ਸੰਸਥਾਵਾਂ ਦਾ ਅਸੀਂ ਸਾਥ ਪੂਰਾ ਦੇਵਾਂਗੇ ਸਾਰਿਆਂ ਨੂੰ। ਜੈ ਭੀਮ, ਜੈ ਪਾਠ, ਜੈ ਗੁਰਦੇਵ, ਧੰਨ ਗੁਰਦੇਵ। ਹਾਂਜੀ, ਜੈ ਗੁਰਦੇਵ ਜੀ, ਜੈ ਗੁਰਦੇਵ। ਹੈਲੋ, ਹਾਂਜੀ, ਜੈ ਗੁਰਦੇਵ ਜੀ। ਧੰਗਰਦੇਵ ਜੀ, ਮੈਂ ਪਰਮਜੀਤ ਕੈਂਤ ਬੋਲਦਾ ਜੀ। ਹਾਂਜੀ ਵੀਰ ਜੀ, ਕੈਂਤ ਬਾਲਸਾ ਵਾਲੇ ਹੋ, ਕੀ ਕਹਿਣਾ ਚਾਹੁੰਦੇ ਹੋ? ਹਾਂ ਠੀਕ ਹੈ ਸ਼ੌਕੀ ਸਾਹਿਬ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸੀਗਾ ਵੀ ਜਿਹੜਾ ਭਾਈ ਸਾਹਿਬ ਨੇ ਗੋਲੀ ਆਪਣੇ ਆਪ ਨੂੰ ਮਾਰੀ ਆ ਜੀ, SHO ਤੋਂ ਤੰਗ ਆਣ ਕੇ ਜੀ, ਕੀ ਗੱਲ ਉਹ ਪਹਿਲੇ SHO ਨੂੰ ਗੋਲੀ ਮਾਰ ਦਿੰਦਾ, ਬੇਬਸ਼ੱਕ ਦੀ ਆਪਣੇ ਮਾਰ ਲੈਂਦਾ, ਸਤਨਾਮ ਇਦਾਂ ਸੂਤ ਨਹੀਂ ਗੱਲ ਜੀ? ਥੈਂਕ ਯੂ। ਹਾਂਜੀ ਕਰੋ ਕਰੋ ਗੱਲ, ਕੈਂਥ ਜੀ ਮੈਂ ਤੁਹਾਨੂੰ ਸੁਣ ਰਿਹਾ। ਅੱਛਾ ਚਲੋ, ਗੁਰੂ ਦੇ ਪਿਆਰ ਮੈਂ ਬੇਨਤੀ ਕਰਦਾ, ਵਿਚਾਰ ਉਹਨਾਂ ਦੇ ਆਪਣੇ ਆ, ਪਰ ਜੋ ਤੁਸੀਂ ਗੱਲ ਕਹੀ ਹੈ ਇਹ ਠੀਕ ਹੈ। ਅੱਜ ਵੀ ਦੇਖੀਏ ਸਾਡੇ ਬਹੁਤ ਸਾਰੇ ਇਹੋ ਜਿਹੇ ਕੇਸ ਆ, ਜੇ ਕੋਈ ਸਾਡਾ ਅਫਸਰ ਬੰਦਾ ਬਣਦਾ ਤੇ ਜਿਹੜਾ ਉਹਦੇ ਉੱਤੇ ਕੋਈ ਬੰਦਾ ਅਫਸਰ ਲੱਗਾ ਆ ਉਹਦੇ ਨਾਲ ਕਿੰਨਾ ਅਤਿਆਚਾਰ ਕਰਦਾ, ਉਹਨੂੰ ਜਲੀਲ ਕਰਕੇ ਜਾਤੀ ਸੂਚਕ ਲਫ਼ਜ਼ ਬੋਲ ਕੇ। ਇੱਥੋਂ ਤਾਂ ਇੱਕ ਨਹੀਂ, ਸਕੂਲਾਂ ਵਿੱਚ ਵੀ ਇਹ ਹਾਲ, ਪ੍ਰਿੰਸੀਪਲ ਹੋਈ ਸਕੂਲਾਂ ਵਿੱਚ ਲਾ ਲਓ, ਤੁਸੀਂ ਜਿੱਧਰ ਨੂੰ ਮਰਜ਼ੀ ਦੇਖ ਲਓ ਜਾ ਕੇ, ਅਜੇ ਚੀਜ਼ਾਂ ਘਟੀਆਂ ਨਹੀਂ। ਪੜ੍ਹ ਲਿਖ ਕੇ ਕਹਿੰਦੇ ਬੰਦਾ ਸਾਊ ਬਣ ਜਾਂਦਾ, ਪੜ੍ਹ ਲਿਖ ਕੇ ਵੀ ਇਹ ਬੰਦੇ ਜਿਹੜੇ ਆ ਅੰਦਰੋਂ ਉਹ ਜਾਤ ਪਾਤ ਖਤਮ ਨਹੀਂ ਕਰਦੇ, ਜਾਤ ਪਾਤ ਨਹੀਂ ਖਤਮ ਕਰਦੇ। ਤੁਸੀਂ ਦੇਖੋ ਵੀ ਉਹ ਜਿਹੜਾ ਸਤਨਾਮ ਸਿੰਘ ਜੀ ਹੈ ਜਿਹਨੇ ਆਪਣੇ ਆਪ ਨੂੰ ਗੋਲੀ ਮਾਰੀ। ਜੈ ਗੁਰਦੇਵ ਜੀ, ਜੀ ਗੁਰਦੇਵ ਨਮੋ ਬੁੱਧਾ ਜੈ ਭੀਮ ਜੈ ਭਾਰਤ ਜੈ ਭਾਰਤ ਬੀਬੀ ਜੈ ਭੀਮ ਜੀ ਹਾਂਜੀ ਕੀ ਕਹਿਣਾ ਚਾਹੋਗੇ ਬੀਬੀ ਪਹਿਲਾਂ ਤਾਂ ਤੈਨੂੰ ਪ੍ਰਣਾਮ ਕਰਤੀ ਤੁਹਾਨੂੰ ਦੋਨਾਂ ਨੂੰ ਸਤਨਾਮ ਹਾਂਜੀ ਜ਼ਿਆਦਾ ਆਪਣਾ ਧਰਮ ਲਿਖਾਇਆ ਆਪਾਂ ਕਿਹੜਾ ਕਿਸੇ ਨੂੰ ਲਿਖਾਇਆ ਸਤਨਾਮ ਬੀਬੀ, ਧੰਨਵਾਦ ਤੁਹਾਡਾ ਬੀਬੀ, ਬਹੁਤ ਬਹੁਤ ਮਿਹਰਬਾਨੀ। ਹਾਂਜੀ ਹਾਂਜੀ ਗੱਲ ਸੁਣੀ, ਦੇਖੋ ਜੇ ਤੇਰੀ ਤਾਂ ਮੇਰਾ, ਜੇ ਤੂੰ ਮੇਰਾ ਮੈਂ ਤੇਰੀ, ਇੱਜ਼ਤ ਹੋਆ ਨਾ ਉਹ ਸਾਰਾ ਕੁਛ ਹੀ ਆ ਦੁਨੀਆ ਤੇ ਜੀ। ਸਾਨੂੰ ਇੱਕ ਦਿਨ ਅਕਲ ਆਉਂਦੀ, ਅਸੀਂ ਧਰਮੀ ਲੋਕ ਹਾਂ, ਅਸੀਂ ਕਦੀ ਕਿਸੇ ਨੂੰ ਲੁੱਟਿਆ ਨੀ, ਕਿਸੇ ਕੁਛ ਕੀਤਾ ਨੀ ਗਾ, ਸਾਡੀ ਕੌਮ ਨੇ ਆਪ ਕਮਾਈ ਕਰਕੇ ਆਪਣਾ ਗੁਜ਼ਾਰਾ ਕੀਤਾ ਜੀ ਜੀ, ਹਰ ਜਗ੍ਹਾ ਤੇ ਮਦਦ ਵੀ ਕੀਤੀ ਜਿੱਥੇ ਕਿਤੇ ਲੋੜ ਪੈਂਦੀ ਆ। ਬਾਬਾ ਸਾਹਿਬ ਜੀ ਨੇ ਸਾਰੀ ਦੁਨੀਆਂ ਤੋਂ ਜ਼ਿਆਦਾ ਪੜ੍ਹੇ ਲਿਖੇ, ਬਾਬਾ ਸਾਹਿਬ ਜੀ ਵਰਗਾ ਤਾਂ ਕੋਈ ਦੁਨੀਆਂ ਤੇ ਗੁਰੂ ਹੀ ਨਹੀਂ ਹੋਇਆ, ਗੁਰੂ ਰਵਿਦਾਸ ਜੀ ਵਰਗਾ ਨਹੀਂ ਹੋਇਆ, ਇਹਨਾਂ ਤੋਂ ਕਿਉਂ ਨਹੀਂ ਚੱਲ ਹੁੰਦੇ ਚੰਗੇ ਬੰਦੇ? ਗੱਲ ਆਇਆ, ਧੰਨਵਾਦ ਬੀਬੀ, ਧੰਨਵਾਦ, ਬਸ ਆਹੀ ਦਾ ਰੌਲਾ ਪੈਂਦਾ। ਸਤਨਾਮ, ਤੂੰ ਜੇਲ੍ਹ ਤੇ ਬੈਠਾ ਆ, ਉਹਨਾਂ ਕੋਲ ਚੱਲ ਹੁੰਦੇ ਆ, ਆਪਣਾ ਕਾਂਸੀ ਟੈਲੀਵਿਜ਼ਨ ਉਹਨਾਂ ਕੋਲ ਚੱਲ ਹੁੰਦਾ, ਤੁਹਾਨੂੰ ਤਾਂ ਪਿੱਛੇ ਨਹੀਂ ਪਤਾ ਆਪਾਂ ਨੂੰ ਕੀ ਕਰਦੇ। ਮੈਂ ਇੱਕ ਹੱਥ ਜੋੜ ਲੱਗੀ ਆ, ਇੰਡੀਆ 'ਚ ਇੰਨੀ ਭਾਰੀ ਪਈ ਆ ਵੀਰਾ, ਕੱਢੋ ਸਾਰਾ ਕੁਛ, ਆਪਾਂ ਉਹਨਾਂ ਦੀ ਹੈਲਪ ਕਰੀਏ ਜਿਹੜੇ ਇੰਡੀਆ ਦੇ ਆ, ਬਚਾਈਏ, ਰੱਬ ਵੀ ਬਚਾਵੇ ਤਾਂ ਆਪਾਂ ਵੀ ਬਚਾਈਏ। ਧੰਨਵਾਦ ਬੀਬੀ, ਧੰਨਵਾਦ, ਧੰਨਵਾਦ, ਓਕੇ, ਧੰਨਵਾਦ। ਮੇਰੇ ਮਿੰਦਰ ਕੌਰ ਰੱਤੂ ਜੀ ਬਹੁਤ ਹੀ ਜਜ਼ਬਾਤੀ ਨੇ, ਕੌਮੀ ਨੇ, ਬਾਬਾ ਸਾਹਿਬ ਜੀ ਦੇ, ਸਤਿਗੁਰੂ ਰਵਿਦਾਸ ਦੇ ਸ਼ਰਧਾਲੂ ਨੇ। ਮੈਂ ਫਿਰ ਬੇਨਤੀ ਕਰਾਂ, ਆਹ ਜਿਹੜੀ ਸਾਨੂੰ ਜੋ ਕੁਛ ਵੀ ਮਿਲਿਆ ਸਾਡੇ ਰਹਿਬਰਾਂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਅਤੇ ਜੇ ਆ ਮੈਂ ਟਾਈ ਲਾ ਕੇ ਬੈਠਾਂ, ਮੈਨੂੰ ਗੁਰੂ ਨੇ ਦਿੱਤੀਆਂ,
भाई मैं मेहनत की है, मैं पब्बा क्लबा चाले दुआले नहीं दौड़ा भजा फिर मैं जुआ नहीं खेडिया, मैं दसों नौ दी हूँ भी रिटायर होने तो बाद भी कमाई कर रहा कमा रहा। जे मैनू टाई लाई है भाई मैं टाई भी नहीं लै सकता, मैं दिन रात कमाई करता कि मैं कपड़े मेरे बाबा साहब जी ने मैं आह टाइया लाने वास्ते तो एड्डी वीड्डी स्ट्रगल की भी आओ बराबर आओ टाइयों बराबर आवेंगे भी तुम भी उदा का रूप धारण करो। सतगुरु रविदास महाराज ने भी आ चीज़ा धारण करने वास्ते उन्होंने एड्डी वीड्डी मेहनत की है भी भाई तुम भी चंगे साफ सुथरे उदा के बन के बैठो जिदा के उन्होंने सुपना धारिया सी भी तुहाडे बराबर आ। तुम बीबी जी के विचार सुने वो संबंध की कहोगे? भैन जी उन्होंने विचार जोड़े से बहुत ही वधिया से, बहुत ही क्रांतिकारी विचार से जोड़े उन्होंने विचार सानू दसे आ जी कि असी अपने घर के बच्चे हाँ जी, असी अपने गुरु का नाम जोड़ा लो लिखा रहे हैं धर्म के जी, असी होर किसी का किसी को कोई शब्द का यूज कर ही नहीं किसी होर का। जिस तरह साढ़े सतगुरु रविदास महाराज का नाँ रवि आ रवि आ मतलब कि सूरज आ, इतने ही उन्होंने उन्होंने प्रकाश आ, उन्होंने प्रकाश के सामने कोई भी जोड़ा होर कोई छोटे मोटे बल्ब जो उन्होंने होंद जी बिल्कुल खत्म हो जाती है। लो गुरु के प्यारो मैं एक क्लिप लिजा जा रहा इंग्लैंड दंगत जे पहले बुलहम्पटन दंगत उन्होंने बजुर्गों ने जान दिया ने बूटा मंडी के जेडे कि राम लाल महे जी उन्होंने मैं क्लिप लाने कहाँगा। राम लाल महे जी बूटा मंडी तो जेडे कि बुल इंग्लैंड काफ़ी साल रह के गए ने और इंग्लैंड छड़ के फिर बूटा मंडी जा के रहे ने, सो कल वो अचानक ही 99 साल की उम्र तो बाद चढ़ाई कर गए ने। सो राज जी ने मैं बेनती करदा सारिया संगत तकरीबन बुलहम्पटन दियाँ मेरे सत्कार जो हरवंश जी बैठे ने उन्होंने पछाणनगे राम लाल जी महे बूटा मंडी वाले साढ़े श्री गुरु रविदास धाम बूटा मंडी के जेडे अज प्रधान ने मेयर सुरिंदर मेयर जी और उन्होंने चाचा जी, सो वो कल चोला छड़ गए ने। मेरे वालों कांछी टीवी वालों और जिन्हें भी ट्रस्टी आ उन्होंने वालों सुरेंद्र मेहर जी और उन्होंने सारे ही जोड़े भरा ने जोड़े कि राम लाल जी के जीवन साथी बीबी गुरमीतो देवी जी हुसन लाल महे जी परमजीत महे जी सुरेंद्र महे जी सरोज सिंह बंबे आए और अनीता चुंबर जी यू एस ए वाले आर के सिंह जी जेडे कि उन्होंने रिश्तेदार ने अनीता कुलदीप चुंबर जी और उन्होंने जोड़े बच्चे आ जी उन्होंने फुलवाड़ी है नरेंद्र संजय गौरव सोनू करण जेतन साहिल मनीष लवली सुचेत अमरीक राकेश सुदेश बंटी अते इन्हों सारे असी अफसोस इन्हों को जाहिर करते हैं। राम लाल जी मैं बेनती करदा अपने रंधावा जी राम लाल जी का क्लिप लाओ रंधावा जी क्लिप लाओ जी राम लाल जी का ये साढ़े बजुर्ग जेडे बूटा मंडी के इतने रह के गए इंग्लैंड काफ़ी चिर और उत्थे जाके भी श्री गुरु रविदास धाम के पहले प्रधान बने ने और उस तो बाद प्रधान बदलते रहने बहुत सेवावान कौम उत्थे काफ़ी सेवावान ने दास हमेशा जो जाइदा जी दर्शन करते इन्हों आशीर्वादा बड़ा काम किया। इन्हों के ही भतीजे सुरेंद्र मेहर जिन्होंने मेहर आप कहते सुरेंद्र महे जी और इन्हों सख भतीजे ने सुरेंद्र मेहर जी उन्होंने सारे ही परिवार उन्होंने भरावान के नाल भतीजियां के नाल जो भी इन लॉ जी रिश्तेदारी है खास करके इन्हों जीवन साथी बीबी गुरमीतो जी के नाल असी कांछी टीवी वालों अफसोस जाहिर करते हैं और उस तो अगला क्लिप मैं दिखाउण जा रहा कांछी टीवी वालों साढ़े मंगोलपुरी के प्रधान एफ सी मल उन्होंने मदन लाल जी जेडे कि 8 तरीक न श्री गुरु रविदास बेगमपुरे के उत्थे जा पहुँचे ने। साढ़े वालों कांछी टीवी वालों फकीर चंद मल जी तुहाडा हुणे ही सानू फोन भी आया सी तुहाडे ए माता दो माता एक जन्म की माता एक जिहड़े जीवन साथी उन्हां दी माता आपां सारे दा सत्कार बराबर करदे आ। सो इन्हां ने 94 साल की उम्र के चढ़ाई की है इन्हां दे सपुत्र कुलदीप जी ते बलजीत चुंबर जी दे नाल फकीर अपने एफ सी मल जेडे कि मंगोलपुरी के प्रधान ने पिछले 30-35 साल तो उन्होंने परिवार के नाल उन्होंने मिसिज के नाल एच मिसिज एच मल जी
असी कांछी टीवी वालों कांछी टीवी के ट्रस्टियों वालों बहुत बहुत अफसोस करते हैं। दोनों ही जिहड़े साडी कौम के बजुर्ग समाज में रिश्तेदारों भैण भरावान छड़ के श्री भी विछोड़ा दे गए हैं। सतगुरों के पवित्र मुबारक चरणों में अरदासा ने सतगुरु जी इन्हों रूहों अपने चरणों में स्थान देते परिवारों के उत्ते मेहर भरे हाथ तरन हमेशा ही उन्होंने खुशियां बख्शिश कर। सो गुरु के प्यारे जो भी असी प्रोग्राम आप जी के सामने लैके आए हैं वो कोशिश की है कि आज जो दो असी बाद क्लिप लाए ने जिथे कांछी टीवी थोड़े नाल खुशियां वंडदा है थोड़े नाल खुशियां दे सांझा पाउंदा। हाँ जी जय गुरदेव जी, जय गुरदेव जी, चढ़ाई कर गए मेरी इन्हां नाल गल हुई सी उत्थे पता लगा भी चढ़ाई कर धनवा बीबी जी तुसी अफसोस कीता है उन्हां दे नाल परिवार नाल सांझा पाईआं। बीबी जी जो आवे सो दिन जाए पर अपना सारे परिवार नु मेरी एलो उन्हां दे परिवार नु मेरा महसूस करते हैं। धनवा बीबी धनवा धनवा। सो दुगल जी तुसी फोन कर रहे हो, हुण फोन करो, तुहाडा फोन काफी चिर दा बज रहा, बहुत बहुत मेहरबानी। सो बयाना तो दुगल जी तुहाडे फोन दी मैं वेट करदा, समा बड़ा घट हुआ। सो गुरु दे प्यारो अपने बूटा मंडी जो तुसी भी आए हैं इन्होंने बजुर्गों के दर्शन किए उन्होंने संबंध में जो अपने को एक मिनट बाद की कहना चाहते हैं। देखो जी जे श्री स्वर्गीय श्री राम लाल जी महेश जिन्होंने कि सब तो पहला श्री गुरु रविदास धाम का जो बीड़ा चक्या सिरे चाड़न का सब तो व्डा सिरा जरा इन्होंने ही है जी। जी मेहनत उन्होंने की आले दुआले जो अपनी कम्यूनिटी ने अपने समाज में कट्ठा कर और एजुकेशन एजुकेशन फैलाने के वास्ते जो इन्होंने काम किए वो हमेशा हमेशा ही सानू याद रहेंगे। तो जो कौम वास्ते उन्हीं गुरु रविदास धाम श्री गुरु रविदास धाम बनाने वास्ते जी उन्होंने अणथक मेहनत की आज उन्होंने मेहनत की बदौलत है एड्डा वड्डा धाम जिहड़ा कि जिन्हों की दो बहुत दूरों दूरों लोग दर्शन कर आते जी ये उन्होंने ही देन है जी। सो बहुत बहुत मेहरबानी। सो गुरु के प्यारे इस तरीके मैं फिर दुग्गल जी थोड़े दो तीन बार मिस कॉल हो गई है मैं थोड़ा फोन लग मैं थोड़ा सुनेहा सुनना जरूर चाहता तुम फोन करो ता कि असी थोड़ा जो मैसेज आ सो आ ही गया। हाँ जी जय गुरदेव जी। बड़े दानी पुरश सन। हां जी सुन के अफसोस बहुत है जी साडे वालों ਵਿਆਨਾ ਵੱਲੋਂ ਅਸੀਂ ਆਪਣੇ ਪਰਿਵਾਰ ਵੱਲੋਂ ਆਪਣੀ ਆਰਗੇਨਾਈਜੇਸ਼ਨ ਵੱਲੋਂ ਮਤਲਬ ਉਹਨਾਂ ਨੂੰ ਅਸੀਂ ਸ਼ਰਧਾਂਜਲੀ ਅਰਪਿਤ ਕਰਦੇ ਹਾਂ ਔਰ ਸੁਰਿੰਦਰ ਮਹੇਸ਼ ਜੀ ਨੂੰ ਅਸੀਂ ਅਫਸੋਸ ਜ਼ਾਹਿਰ ਕਰਦੇ ਹਾਂ ਜੀ। ਬਾਕੀ ਸ਼ੌਂਕੀ ਸਾਹਿਬ ਮੈਂ ਦੋ ਤਿੰਨ ਵਾਰੀ ਪਹਿਲਾਂ ਵੀ ਟਰਾਈ ਕੀਤਾ ਫੋਨ ਤੇ ਲੱਗ ਨਹੀਂ ਰਿਹਾ ਸੀਗਾ ਤੇ ਟੌਪਿਕ ਬਹੁਤ ਅੱਛਾ ਆਪਣਾ ਚੱਲ ਰਿਹਾ ਹੈ ਔਰ ਜੋ ਸਾਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਆ ਸਾਨੂੰ ਉਸ ਤੋਂ ਪਰੇ ਹਟ ਕੇ ਆਪਣਾ ਇੱਕ ਰਸਤਾ ਜਿਹੜਾ ਇੱਕ ਮਿਸ਼ਨ ਆ ਉਹ ਕਿਸੇ ਦੀ ਵੀ ਗੱਲ ਨਾ ਸੁਣ ਕੇ ਆਪਣਾ ਮਿਸ਼ਨ ਲੈ ਕੇ ਉਸ ਤੇ ਚੱਲਣ ਦਾ ਨਾਂ ਹੀ ਸਾਡੀ ਸਤਿਗੁਰਾਂ ਦੀ ਵਿਚਾਰਧਾਰਾ ਆ ਜੀ। ਔਰ ਜੋ ਕਿਉਂਕਿ ਸੰਵਿਧਾਨ ਜਿਹੜਾ ਭਾਰਤ ਦਾ ਸੰਵਿਧਾਨ ਇਹ ਹੱਕ ਦਿੰਦਾ ਆ ਕਿਸੇ ਨੂੰ ਵੀ ਆਪਣਾ ਧਰਮ ਮੰਨਣ ਦਾ, ਫੋਲੋ ਕਰਨ ਦਾ, ਛੱਡਣ ਦਾ, ਦੂਸਰਾ ਧਰਮ ਅਪਣਾਉਣ ਦਾ, ਨਵਾਂ ਧਰਮ ਬਣਾਉਣ ਦਾ, ਇਹ ਸਾਰੇ ਪ੍ਰੋਵੀਜ਼ਨ ਜਿਹੜੇ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਹੈਗੇ ਆ ਜੀ। ਤੇ ਕੁਛ ਕੰਪਲੀਕੇਸ਼ਨਸ ਹੈਗੀਆਂ ਜਿਹੜੀਆਂ ਆਪਾਂ ਬਾਅਦ ਵਿੱਚ ਵੀ ਡਿਸਕਸ ਕਰਦੇ ਹਾਂ ਜਿੱਦਾਂ ਕਨਸਟੀਟਿਊਸ਼ਨ ਆਰਡਰ 1950 ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਸਿਰਫ ਹਿੰਦੂਇਜ਼ਮ ਜਿਹੜੇ ਆ ਉਹ ਸ਼ਡਿਊਲ ਕਾਸਟ ਵਿੱਚ ਲਿਸਟ ਜਿਹੜੀ ਆ ਉਹ ਸਿਰਫ ਹਿੰਦੂਇਜ਼ਮ ਆ ਲੇਕਿਨ 1956 ਦੇ ਵਿੱਚ ਅਮੈਂਡਮੈਂਟ ਹੋ ਕੇ ਜਿਹੜੇ ਲੋ ਕਾਸਟ ਨੇ ਸਿੱਖ ਇਜ਼ਮ ਜਿਹੜੇ ਹੈਗੇ ਉਹਨਾਂ ਨੂੰ ਵੀ ਐਡ ਕੀਤਾ ਗਿਆ ਜੀ। ਔਰ ਅਮੈਂਡਮੈਂਟ 1990 ਦੇ ਵਿੱਚ ਬੁੱਧਿਜ਼ਮ ਨੂੰ ਵੀ ਐਡ ਕੀਤਾ ਗਿਆ ਔਰ ਅਸੀਂ ਸਟਰਗਲ ਕਰਕੇ ਰਵਿਦਾਸੀਆ ਧਰਮ ਜਦੋਂ ਪੂਰੀ ਫੁੱਲ ਫਲੈਜ ਤੇ ਰਜਿਸਟਰਡ ਹੋ ਜਾਂਦਾ ਤਾਂ ਅਸੀਂ ਇਹਨੂੰ ਵੀ ਆਪਾਂ ਐਡ ਕਰਾਵਾਂਗੇ ਜਿਹਦਾ ਸਿੱਖਿਜ਼ਮ ਔਰ ਬੁੱਧਿਜ਼ਮ ਹੋਇਆ ਜੀ। ਸੋ ਇੰਨਾ ਮੈਂ ਕਹਿਣਾ ਚਾਹੁੰਦਾ ਆਪਣੀ ਜਿੰਨੀ ਵੀ ਰਵਿਦਾਸੀਆ ਕੌਮ ਹੈ ਸਾਨੂੰ ਡਟ ਕੇ ਆਪਣੇ ਜਿਹੜੀ ਮੰਜ਼ਿਲ ਆ ਉਸ ਨੂੰ ਚੱਲਣਾ ਚਾਹੀਦਾ ਤੇ ਕਿਸੇ ਦੇ ਵੱਲ ਸਾਨੂੰ ਦੇਖਣਾ ਨਹੀਂ ਚਾਹੀਦਾ। ਮੈਂ ਇੰਨਾ ਹੀ ਮੈਸੇਜ ਮੈਂ ਦੇਣਾ ਚਾਹੁੰਦਾ। ਧੰਨਵਾਦ ਜੀ ਧੰਨਵਾਦ ਧੰਨਵਾਦ ਡੋਗਰ ਸਾਹਿਬ ਧੰਨਵਾਦ ਬਹੁਤ ਬਹੁਤ
ਸੋ ਗੁਰੂ ਦੇ ਪਿਆਰਿਓ, ਸਾਡੇ ਮਨੋਹਰ ਲਾਲ ਦੁੱਗਲ ਜੀ ਬਿਆਨਾਂ ਤੋਂ ਜਿਹੜੇ ਕਈ ਤੇ ਪਹਿਲੇ ਪ੍ਰਜੈਂਟਿੰਗ ਵੀ ਕਰਦੇ ਵਾਪਸ ਆਉਣ ਵਾਲੇ ਨੇ, ਗੁਰੂ ਦੇ ਪਿਆਰ ਫਿਰ ਮੈਂ ਗੱਲ ਕਰਾਂ, ਇਹ ਠੀਕ ਹੈ, ਮੈਂ ਪਹਿਲੇ ਆਪ ਜੀ ਨੂੰ ਬੇਨਤੀ ਕਰ ਚੁੱਕਾ ਵੀ ਜਿਹੜੇ ਇੱਦਾਂ ਦੇ ਫਲੂਹੇ ਆ ਤੁਹਾਡੇ ਤੱਕ ਨਾ ਪਹੁੰਚਾਏ ਜਾਣ ਤਾਂ ਜੋਸ਼ ਨਹੀਂ ਆਉਂਦਾ, ਅਸੀਂ ਅਵੇਅਰ ਨਹੀਂ ਹੁੰਦੇ, ਘੇਸਲੇ ਹੋ ਜਾਂਦੇ ਹਾਂ, ਲਾਪਰਵਾਹ ਹੋ ਜਾਂਦੇ ਹਾਂ, ਫਿਰ ਜਦੋਂ ਫਿਰ ਗੱਲ ਵੱਧ ਜਾਂਦੀ ਆ ਇਹੋ ਜਿਹੇ ਲੋਕ ਫਿਰ ਪੈਰ ਪਸਾਰਦੇ ਆ, ਪਹਿਲੇ ਖੜ੍ਹੇ ਹੋਣ ਦੀ ਜਗ੍ਹਾ ਬਣਾਉਂਦੇ, ਫਿਰ ਬੈਠਣ ਦੀ ਬਣਾਉਂਦੇ ਆ, ਫਿਰ ਮੰਜੀ ਡਾਹ ਲੈਂਦੇ ਆ, ਫਿਰ ਅਸੀਂ ਉਦੋਂ ਪਛਤਾਉਂਦੇ ਹਾਂ। ਮੇਰਾ ਆਹ ਮੁੱਦਾ ਲਿਆਉਂਦਾ ਇੱਕੋ ਮਕਸਦ ਹੀ, ਜੇ ਇਸ ਬੰਦੇ ਨੇ ਅੱਜਦਾਂ ਦਾ ਫਲੂਹਾ ਸੁੱਟਿਆ ਅਤੇ ਅੱਜ ਜਿੰਨੀਆਂ ਸੰਗਤਾਂ ਨੇ ਫੋਨ ਕੀਤੇ, ਉਸ ਬੰਦੇ ਨੂੰ ਅਕਲ ਆ ਜਾਣੀ ਚਾਹੀਦੀ ਹੈ ਵੀ ਅੱਗੇ ਤੋਂ ਇੱਦਾਂ ਦੀ ਸ਼ਰਾਰਤ ਕਰਨ ਲੱਗਿਆ ਹੋਇਆ, ਭਾਵੇਂ ਉਹ ਪੜ੍ਹਿਆ ਲਿਖਿਆ, ਭਾਵੇਂ ਕਿਸੇ ਵੀ ਸਮਾਜ ਨਾਲ ਕਿਤੇ ਵੀ ਬੈਠਾ, ਕਿਉਂਕਿ ਇੱਦਾਂ ਦੇ ਸ਼ਰਾਰਤੀ ਬੰਦਿਆਂ ਨੂੰ ਮੈਂ ਨਾਂ ਲੈ ਕੇ ਹੀਰੋ ਨਹੀਂ ਬਣਾਉਣਾ ਚਾਹੁੰਦਾ, ਕਿਉਂਕਿ ਇਹੋ ਜਿਹੇ ਸ਼ਰਾਰਤੀ ਬੰਦੇ ਸ਼ੈਤਾਨ, ਸ਼ੈਤਾਨ ਦਾ ਦੁਨੀਆਂ 'ਚ ਨਾਂ ਹੀ ਹੈ ਨਹੀਂ ਹੈਗਾ, ਸੱਚ ਦਾ ਨਾਂ, ਝੂਠ ਦਾ ਨਾਂ ਨਹੀਂ ਹੈਗਾ, ਕਿਤੇ ਵੀ ਨਹੀਂ ਹੈਗਾ। ਸੋ ਗੁਰੂ ਦੇ ਪਿਆਰਿਓ, ਮੈਂ ਫਿਰ ਅਖੀਰ ਦੇ ਉੱਤੇ ਆਪ ਜੀ ਨੂੰ, ਮੈਂ ਆਪਣੇ ਭਰਾ ਵੱਲੋਂ ਜੋ ਵੀ ਅਸੀਂ ਪ੍ਰੋਗਰਾਮ ਕਰਦੇ ਹਾਂ, ਕਿਸੇ ਨੂੰ ਠੇਸ ਲੱਗੀ ਹੋਵੇ, ਕਿਸੇ ਨੂੰ ਸਾਡਾ ਪ੍ਰੋਗਰਾਮ ਚੰਗਾ ਨਾ ਲੱਗਾ ਹੋਵੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਜੇ ਕਿਤੇ ਕਿਤੇ ਵੀ ਘਾਟ ਹੋਵੇ ਤਾਂ ਉਹ ਅਸੀਂ ਪੂਰੀ ਕਰਾਂਗੇ, ਪਰ ਜੋ ਤੁਸੀਂ ਸਾਨੂੰ ਉਘਾੜਾ ਦਿੰਦੇ ਹੋ ਉਹਦਾ ਹਮੇਸ਼ਾ ਧੰਨਵਾਦ। ਔਰ ਇਸੇ ਤਰੀਕੇ ਨਾਲ ਗੁਰੂ ਦੇ ਪਿਆਰ ਜਿਹੜੇ ਸਾਡੇ ਪ੍ਰੋਗਰਾਮ ਚੱਲਦੇ ਰਹਿਣਗੇ ਕਾਂਚੀ ਟੀਵੀ ਦੇ ਉੱਤੇ, ਜਿਵੇਂ ਕਿ ਸੰਤ ਰਾਮਾਨੰਦ ਜੀ ਦਾ ਪ੍ਰੋਗਰਾਮ ਤੁਸੀਂ ਰੋਜ਼ ਐਡਵਰਟਾਈਜ਼ ਵੀ ਦੇਖਦੇ ਹੋ। ਸੋ ਜਿਹੜੇ ਸੰਤ ਰਾਮਾਨੰਦ ਜੀ ਦਾ ਪ੍ਰੋਗਰਾਮ ਸ਼ਹੀਦੀ ਪੁਰਬ, ਜਿਹੜਾ ਕਿ ਕਾਂਚੀ ਟੀਵੀ ਨੇ ਜਾਂ ਸੰਗਤਾਂ ਦੇ ਪੁਰਜ਼ੋਰ ਦੇ ਮੰਗ ਦੇ ਉੱਤੇ ਇੱਕ ਮਹੀਨਾ ਇਹ ਪ੍ਰੋਗਰਾਮ ਸ਼ੁਰੂ ਕੀਤਾ, ਹਰ ਸੈਚਰਡੇ 10 ਪ੍ਰੋਗਰਾਮ ਲੈ ਕੇ ਆਉਂਦਾ 4 ਵਜੇ ਤੋਂ 5 ਵਜੇ ਤੱਕ, ਔਰ ਉਹਦੇ ਵਿੱਚ ਜਿਹੜੇ 4 ਸ਼ਹੀਦ ਹੋਏ ਨੇ ਉਹਨਾਂ ਦੇ 2 ਪ੍ਰੋਗਰਾਮ ਦਿਖਾ ਚੁੱਕਾ, 2 ਸ਼ਹੀਦ ਹੋ ਰਹਿੰਦੇ ਨੇ ਬਲਕਾਰ ਸਿੰਘ ਜੀ ਅਤੇ ਤੇਲੂ ਰਾਮ ਜੀ, ਉਹਨਾਂ ਦਾ ਵੀ ਮੈਂ ਆਉਣ ਵਾਲੇ ਪ੍ਰੋਗਰਾਮਾਂ ਵਿੱਚ ਪ੍ਰੋਗਰਾਮ ਲੈ ਕੇ ਆਵਾਂਗਾ। ਔਰ ਇਸੇ ਤਰੀਕੇ ਨਾਲ ਕੋਸ਼ਿਸ਼ ਕਰਾਂਗੇ ਇੱਕ ਨਿਊ ਜਰਸੀ ਅਮਰੀਕਾ ਦੇ ਵਿੱਚ ਜਿਹੜਾ ਸਾਡੇ ਗਰੀਬ ਲੋਕਾਂ ਦੇ ਨਾਲ ਧੱਕਾ ਕੀਤਾ ਗਿਆ, ਉਹ ਵੀ ਮੈਂ ਆਉਣ ਵਾਲੇ ਪ੍ਰੋਗਰਾਮ ਦੇ ਵਿੱਚ, ਉਹ ਕੰਮ ਧਰਮ ਦੇ ਭਾਈ, ਇੰਨੀ ਹੇਰਾ ਫੇਰੀ, ਇੰਨੀ ਲੁੱਟ ਕਸੁੱਟ, ਤੁਸੀਂ ਧਰਮ ਦੇ ਨਾਂ 'ਤੇ ਇੱਕ ਮੰਦਰ ਦੇ ਨਾਂ ਦੇ ਉੱਤੇ ਗਰੀਬਾਂ ਦਾ ਖੂਨ ਚੂਸ ਰਹੇ ਹੋ, ਜਿੱਥੇ ਰੋਜ਼ ਦੇ ਇੱਕ ਵੀਕ ਦੇ 400-500 ਜਾਂ $1,000 ਲੈਣ ਵਾਲੇ ਨੂੰ ਤੁਸੀਂ ਇੱਕ ਘੰਟੇ ਦਾ $1 ਦੇ ਰਹੇ ਹੋ, 90-90 ਘੰਟੇ ਤੁਸੀਂ ਕੰਮ ਕਰਾ ਰਹੇ ਹਾਂ, ਉਹ ਇੱਕ ਘੰਟੇ ਦਾ ਮਸਲਾ ਨਹੀਂ, ਉਹ ਮੇਰੇ ਕੋਲ ਸਾਰਾ ਇਤਿਹਾਸ, ਮੈਂ ਅੱਜ ਚਾਹੁੰਦਾ ਤਾਂ ਮੈਂ ਲਾ ਸਕਦਾ ਸੀ, ਪਰ ਮੈਂ ਇੱਕ ਜਗ੍ਹਾ 'ਤੇ ਮਿਕਸ ਨਹੀਂ ਸਾਰਾ ਕਰਨਾ ਚਾਹੁੰਦਾ, ਉਹਦੇ ਉੱਤੇ ਮੈਂ ਖੁੱਲ੍ਹ ਕੇ ਗੱਲ ਕਰਾਂਗਾ ਕਿ ਮੰਦਰਾਂ ਦੇ ਵਿੱਚ ਅੱਜ ਗਰੀਬਾਂ ਨੂੰ ਕਿਸ ਦਸ਼ਾ ਦੇ ਨਾਲ ਕਿੱਦਾਂ ਗੁਲਾਮ ਬਣਾ ਕੇ ਅੱਜ ਵੀ ਪਸ਼ੂਆਂ ਵਰਗੀ ਉਹਨਾਂ ਦੀ ਜ਼ਿੰਦਗੀ ਜੀਣ ਵਾਸਤੇ ਜਲੀਲ ਕੀਤਾ ਜਾਂਦਾ, ਔਰ ਲੱਖਾਂ ਹੀ ਡਾਲਰ, ਕਰੋੜਾਂ ਡਾਲਰ ਜਿਹੜੇ ਆ ਇਕੱਠੇ ਕਰਕੇ ਆਪਣੇ ਆਕਿਆਂ ਨੂੰ, ਆਪਣੇ ਲੀਡਰਾਂ ਨੂੰ ਭੇਜੇ ਜਾਂਦੇ ਨੇ ਜਿਹੜੇ ਕਿ ਗਾਂ ਪੋਲੀਟਿਕਸ ਚਲਾਉਂਦੇ ਨੇ। ਸੋ ਉੱਥੇ ਛਾਪਾ ਪਿਆ, ਛਾਪਾ ਪੈਣ ਤੋਂ ਬਾਅਦ ਕੇਸ ਦਰਜ ਹੋ ਗਿਆ ਉਸ ਮੰਦਰ ਦੇ ਉੱਤੇ, ਉਹਦੀ ਮੈਂ ਝਾਕੀ, ਉਹਦਾ ਸਾਰਾ ਹੀ ਪ੍ਰੋਗਰਾਮ ਮੈਂ ਅਗਲੇ ਆਉਣ ਵਾਲੇ ਪ੍ਰੋਗਰਾਮ ਵਿੱਚ ਲੈ ਕੇ ਆਵਾਂਗਾ, ਜਦੋਂ ਤੱਕ ਜਿਹੜਾ ਕੋਈ ਨਵਾਂ ਹੋਰ ਮਸਲਾ ਉਹਨਾਂ ਦਾ ਨਿਕਲ ਆਵੇਗਾ। ਹਾਂਜੀ, ਠੀਕ ਹੈ, ਕਿਉਂਕਿ ਕੇਸ ਦਰਜ ਹੋ ਗਿਆ, ਫਿਰ ਕੇਸ ਕਿੱਦਾਂ ਕਿੱਦਾਂ ਹੋਇਆ ਮੈਂ ਸਾਰੀ ਡਿਟੇਲ, ਜਿੰਨਾ ਕੁ ਮੇਰੇ ਕੋਲ ਪ੍ਰੋਗਰਾਮ ਪਿਆ ਉਹ 5-7 ਮਿੰਟ ਦਾ ਨਹੀਂ, ਖੁੱਲ੍ਹ ਕੇ ਗੱਲ ਕਰਨੀ ਆ ਕਿ ਇੱਕ ਪਾਸੇ ਅਸੀਂ ਧਰਮ ਦਾ, ਇੱਕ ਪਾਸੇ ਅਸੀਂ ਰਾਮ ਰਾਜ ਲਿਆਉਣਾ ਚਾਹੁੰਦੇ ਹਾਂ, ਇੱਕ ਪਾਸੇ ਰਾਮ ਰਾਜ ਦੇ ਵਿੱਚ ਹੀ ਅਸੀਂ ਐਡੀ ਵੱਡੀ ਲੁੱਟ ਸੁੱਟ, ਐਡੀ ਵੱਡੀ ਲੁੱਟ ਸੁੱਟ ਜਿਹੜੀ ਕਿ ਗੁਰੂ ਦੇ ਪਿਆਰੋਂ ਬਰਦਾਸ਼ਤ ਕਰਨ ਵਾਲੀ ਨਹੀਂ। ਗਰੀਬਾਂ ਲੋਕਾਂ ਨੂੰ ਕਿੱਦਾਂ ਉੱਥੇ ਤੰਗ ਕੀਤਾ ਗਿਆ, ਔਰ ਉਹਨਾਂ ਦੇ ਪਾਸਪੋਰਟ ਵੀ ਰੱਖੇ ਗਏ, ਬਾਹਰ ਨਹੀਂ ਨਿਕਲ ਦਿੱਤਾ ਜਾਂਦਾ, ਕੰਡਿਆਲੀਆਂ ਤਾਰਾਂ ਦੇ ਅੰਦਰ ਇੱਕ ਸਲੇਬ ਬਣਾ ਕੇ ਇੱਕ ਪਸ਼ੂਆਂ ਦੀ ਤਰ੍ਹਾਂ ਉਹਨਾਂ ਨੂੰ ਜੀਣ ਵਾਸਤੇ ਮਜਬੂਰ ਕੀਤਾ ਜਾਂਦਾ ਮੰਦਰ ਦੇ ਪ੍ਰਬੰਧਕਾਂ ਵੱਲੋਂ। ਉਹ ਮੰਦਰ ਦੀਆਂ ਤਾਰਾਂ ਭਾਰਤ ਦੇ ਵੱਡੇ ਵੱਡੇ ਲੀਡਰਾਂ ਨਾਲ ਜੁੜੀਆਂ ਹੋਈਆਂ, ਉਹਦੇ ਵਾਸਤੇ ਮੈਂ ਕਿਸ ਦਿਨ ਉਹ ਸਾਰਾ ਖੁਲਾਸਾ ਕਰਾਂਗਾ। ਸੋ ਗੁਰੂ ਦੇ ਪਿਆਰਿਓ, ਅਖੀਰ ਦੇ ਵਿੱਚ ਮੈਂ ਗੱਲ ਕਰਨ ਜਾ ਰਿਹਾ ਸੀ, 6 ਜੂਨ ਨੂੰ ਸੰਤ ਰਾਮਾਨੰਦ ਜੀ ਦਾ ਕਾਂਚੀ ਟੀਵੀ ਦੇ ਜਿੱਥੇ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਹੈ, ਉਹ ਸਾਲ ਦੇ ਵਿੱਚ ਕਰੋਨਾ ਵਾਇਰਸ ਦੀਆਂ NHS ਦੀਆਂ ਹਦਾਇਤਾਂ ਦੇ ਮੁਤਾਬਕ ਮਨਾਇਆ ਜਾਵੇਗਾ, ਇਹ ਮੇਰੀ ਖੁੱਲ੍ਹੀ ਗੱਲ ਹੈ। ਸੋ ਦੂਸਰੇ ਪਾਸੇ ਜੇਕਰ ਗਰੀਬਾਂ ਲਈ ਜਾਂ COVID-19 ਵਾਸਤੇ ਜਾਂ ਜਿਹੜੀ ਅੱਜ ਸਮੇਂ ਦੀ ਲੋੜ ਆ, ਆਕਸੀਜਨ ਦੀ ਲੋੜ ਆ, ਵੈਂਟੀਲੇਸ਼ਨ ਦੀ ਲੋੜ ਆ, ਵੈਂਟੀਲੇਟਰ ਦੀ ਲੋੜ ਆ,
ਉਹ ਤੁਸੀਂ ਜੋ ਕੁਛ ਵੀ ਕਾਂਛੀ ਟੀਵੀ 'ਤੇ ਦਿੰਦੇ ਹੋ ਉੱਥੇ ਹਮੇਸ਼ਾ ਕਾਂਛੀ ਟੀਵੀ ਉਹਨਾਂ ਲੋਕਾਂ ਲਈ ਉਹਨਾਂ ਪੀੜਿਤ ਲੋਕਾਂ ਲਈ ਖੜ੍ਹੇ ਹੁੰਦਾ ਅਤੇ ਇਹ ਸੰਕੋਚ ਨਾ ਕਰਿਆ ਕਰੋ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਮੈਂ ਕਈ ਵਾਰੀ ਸੋਚਿਆ ਸੋਨੇ ਦੀਆਂ ਤੁਸੀਂ ਪਾਲਕੀਆਂ ਵੀ ਲੈ ਗਏ, ਐਡੇ ਐਡੇ ਗੁਰਦੁਆਰੇ ਬਣਾ ਦੇ, ਜਿਹੜੇ ਕਦੀ ਪਿੱਤਲ ਦੀ ਮੁੰਦੀ ਨਹੀਂ ਦਿੰਦੇ, ਫਿਰ ਗੱਲਾਂ ਕਰਨ ਵਾਲੇ ਉਹ ਹੁੰਦੇ ਨੇ, ਉਹੀ ਕਰਦੇ ਗੱਲਾਂ ਜੀ, ਗੱਲਾਂ ਉਹੀ ਕਰਦੇ ਜਿਹਨਾਂ ਕੋਲ ਦੇਣਾ ਨਹੀਂ ਨਾ ਹੁੰਦਾ, ਗੱਲਾਂ ਉਹੀ ਕਰਦੇ ਨੇ, ਗੱਲਾਂ ਉਹ ਕਰਦੇ ਨੇ ਜਿਹੜੇ ਬਸ ਅੜਿੱਕਾ ਬਣਦੇ ਨੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਓ ਧਰਮੀ ਬਣੀਏ, ਧਰਮੀ ਬਣ ਕੇ ਮਾਨਵਤਾ ਦੇ ਕੰਮ ਆਈਏ, ਮਾਨਵਤਾ ਦਾ ਭਲਾ ਕਰੀਏ। ਤੁਸੀਂ ਆਪਣੇ ਦਿਲੋਂ, ਕੋਈ ਜ਼ਬਰਦਸਤੀ ਨਹੀਂ, ਆਪਣੇ ਦਿਲੋਂ ਤੁਸੀਂ ਜਿਹੜੀ ਸੇਵਾ ਕਰਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਥੇ ਅਸੀਂ ਸਿਰਫ ਬੇਨਤੀ ਕਰਦੇ ਤੁਹਾਨੂੰ, ਤੁਸੀਂ ਬੇਨਤੀ ਨੂੰ ਪ੍ਰਵਾਨ, ਤੁਹਾਡੇ ਦਿਲੋਂ ਜੇ ਤੁਸੀਂ ਕਰਦੇ ਆ ਤਾਂ ਤੁਸੀਂ ਇੱਥੇ ਦਾਨ ਦਿੰਦੇ ਆ। ਸਾਡੇ ਰਾਮ ਕਿਸ਼ਨ ਮਹਿਤਾ ਜੀ ਉਹਨਾਂ ਨੇ ਵੀ ਅੱਜ 50 ਪਾਉਂਡ ਭੇਜੇ ਨੇ, ਸਾਡੇ ਲੇਖਰਾਜ ਜੱਸੀ ਜੀ ਉਹਨਾਂ ਨੇ 20 ਪਾਉਂਡ ਭੇਜੇ ਨੇ, ਔਰ ਉਸ ਤੋਂ ਪਹਿਲਾਂ ਬਹੁਤ ਸਾਰੀਆਂ ਸੰਗਤਾਂ ਨੇ ਜੋ ਵੀ ਦਾਨ ਕੀਤਾ, ਉਹਨਾਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ। ਸੋ ਸਾਡੇ ਬਹੁਤ ਸਾਰੀਆਂ ਸੰਗਤਾਂ ਨੇ ਵਾਰ ਵਾਰ ਬੇਨਤੀ ਕੀਤੀ, ਇੰਡੀਆ ਤੋਂ ਵੀ ਆਈ ਹੈ ਜਿੱਥੇ ਕਾਂਛੀ ਟੀਵੀ ਵੱਡੇ ਵੱਡੇ ਉਪਰਾਲੇ ਕਰਦਾ, ਉੱਥੇ ਅੰਮ੍ਰਿਤਬਾਣੀ ਸੈਂਟਰ ਉਹ ਵੀ ਕਾਂਛੀ ਟੀਵੀ ਦੇ ਨਾਲ, ਕਿਉਂਕਿ ਇੱਥੇ ਵੀ ਗੁਰਬਾਣੀ ਦਾ ਅੰਮ੍ਰਿਤਬਾਣੀ ਦਾ ਪ੍ਰਚਾਰ ਹੋਣ ਕਰਕੇ ਸਾਂਝਾਂ ਪਈਆਂ ਨੇ। ਸੋ ਜਿੱਥੇ ਮਹਾਂਪੁਰਸ਼ਾਂ ਦੇ ਬਾਣੀ ਦਾ, ਸਤਿਗੁਰੂ ਰਵਿਦਾਸ ਮਾਝੀ ਦੇ ਮਿਸ਼ਨ ਦਾ ਪ੍ਰਚਾਰ ਹੋ ਰਿਹਾ, ਅੰਮ੍ਰਿਤਬਾਣੀ ਸੈਂਟਰ ਉੱਤੇ ਤਨ ਮਨ ਧਨ ਦੇ ਨਾਲ ਹਮੇਸ਼ਾ ਸੇਵਾ 'ਚ ਹਾਜ਼ਰ ਆ। ਸੋ ਇੱਥੇ ਗੱਲ ਕੀਤੀ ਗਈ, ਸੋ ਗੁਰੂ ਦੇ ਪਿਆਰੋ ਉੱਥੇ ਜਿੱਦਾਂ ਵੀ 10,000 ਮਾਸਕਾਂ ਭੇਜੀਆਂ, ਸੈਂਟੀਲੇਟਰ ਭੇਜੀਆਂ, ਉਹ ਸੰਗਤਾਂ ਨੇ ਅੰਮ੍ਰਿਤਬਾਣੀ ਸੈਂਟਰ ਨੂੰ ਜੋ ਕੁਛ ਵੀ ਦਿੱਤਾ, ਸੋ ਉਹ ਮਹਾਰਾਜ ਦੇ ਕੋਲ ਪਹੁੰਚ ਗਈਆਂ ਨੇ ਹਸਪਤਾਲ ਦੇ ਵਾਸਤੇ। ਹੁਣ ਅਗਲਾ ਜਿਹੜਾ ਪ੍ਰੋਜੈਕਟ ਹੈ, ਕੋਸ਼ਿਸ਼ ਕਰਾਂਗੇ ਜਿਹੜਾ ਸਕੂਲ ਆ, ਸਕੂਲ ਦੇ ਬੱਚਿਆਂ ਨੂੰ ਆਲੇ ਦੁਆਲੇ ਸਕੂਲਾਂ ਦੇ ਟੀਚਰਾਂ ਨੂੰ ਇਹ ਚੀਜ਼ਾਂ ਅਸੀਂ ਪ੍ਰੋਵਾਈਡ ਕਰੀਏ, ਤਾਂ ਕਿ ਸਕੂਲਾਂ ਵਿੱਚ ਬੱਚੇ ਤਾਂ ਆਉਂਦੇ ਨੇ, ਜਿਹੜੇ ਟੀਚਰ ਆ ਵਿਚਾਰੇ ਆਉਂਦੇ ਨੇ ਸਕੂਲਾਂ ਵਿੱਚ, ਉਹ ਵੀ ਆਪਣੀ ਜਾਨ ਸੌਖੀ ਰੱਖ ਸਕਣ, ਇਸ ਬਿਮਾਰੀ ਤੋਂ ਬਚ ਸਕਣ। ਸੋ ਜਿੱਥੇ ਲੰਗਰਾਂ ਦੀ ਸੇਵਾ ਉਹ ਵੀ ਚੱਲਦੀ ਰਹਿ ਗਈ, ਕਾਂਛੀ ਟੀਵੀ ਦਾ ਸਾਥ ਦਿੰਦੇ ਰਹੋ, ਜਿੰਨੇ ਵੀ ਪ੍ਰੋਜੈਕਟਰ ਆਉਂਦੇ ਨੇ ਉਹਨਾਂ ਦੇ ਸਾਰੇ ਪ੍ਰੋਗਰਾਮਾਂ ਨੂੰ ਧਿਆਨ ਦੇ ਨਾਲ ਬੜੇ ਪਿਆਰ ਨਾਲ ਸੁਣੋ, ਸਾਡਾ ਇਹੋ ਹੀ ਤੁਹਾਡੇ ਨੂੰ ਬੇਨਤੀ ਹੈ। ਸੋ ਅਖੀਰ ਦੇ ਵਿੱਚ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹੋਇਆ, ਅਸੀਂ ਦੋਨੋਂ ਹੀ ਭਰਾ ਜੈ ਗੁਰਦੇਵ, ਜੈ ਭੀਮ, ਜੈ ਸਵਾਮੀ ਵਾਲਮੀਕ ਜੀ, ਆਪਣੇ ਘਰਾਂ 'ਚ ਖੁਸ਼ ਰਹੋ, ਰੱਬ